ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਕਿੰਨੇ ਹਫ਼ਤਿਆਂ ਤੋਂ ਕਿੰਨੇ ਦਿਨਾਂ ਤੋਂ ਇਨਫੈਕਟ ਕੱਲ੍ਹ ਦੇ ਪ੍ਰੋਗਰਾਮ ਵਿੱਚ ਵੀ ਤੁਹਾਨੂੰ ਅਸੀਂ ਇੱਕ ਖਬਰ ਬਾਰੇ ਦੱਸ ਰਹੇ ਸੀ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਯੂਕਰੇਨ ਜੋ ਕਿ ਲਗਭਗ 40 ਮਿਲੀਅਨ ਲੋਕਾਂ ਦਾ ਇੱਕ ਮੁਲਕ ਈਸਟਰਨ ਯੂਰਪ ਦੇ ਵਿੱਚ ਹੈਗਾ, ਇੱਕ ਬਹੁਤ ਹੀ ਡਾਇਰ ਥ੍ਰੈਟ ਦੇ ਅੰਡਰ ਸੀ। ਯੂਕਰੇਨ ਮੁਲਕ ਨੂੰ ਇਹ ਖਤਰਾ ਉਹਦੇ ਪੜੋਸੀ ਰਸ਼ੀਆ ਤੋਂ ਕਿੰਨੇ ਮਹੀਨਿਆਂ ਤੋਂ, ਉਸ ਤੋਂ ਵੀ ਸ਼ਾਇਦ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਰਸ਼ੀਅਨ ਕੈਂਪੇਨ ਜੋ ਕਿ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਧ ਗਈ ਸੀ, ਲਗਭਗ ਤੁਸੀਂ ਕਹਿ ਲਓ 140, 170, almost 200,000 Russian troops Ukraine ਮੁਲਕ ਦੇ ਆਲੇ ਦੁਆਲੇ ਇਕੱਠੇ ਹੋ ਗਏ ਸੀ। The last numbers tell us 200,000 troops. ਕੱਲ੍ਹ ਰਾਤੀ USA ਈਸਟ ਕੋਸਟ ਟਾਈਮ ਲੇਟ ਨਾਈਟ ਦੇ ਮੁਤਾਬਿਕ ਤੇ ਕੀਵ ਯੂਕਰੇਨ ਦੀ ਜੋ ਕੈਪੀਟਲ ਹੈਗੀ, ਉਹਨਾਂ ਦੇ ਸਵੇਰ ਦੇ 5:30 ਵਜੇ ਉਹ ਚੀਜ਼ ਜਿਹਦਾ ਸ਼ਾਇਦ ਪੂਰੀ ਦੁਨੀਆ ਨੂੰ ਡਰ ਸੀਗਾ ਐਕਚੁਅਲੀ ਦੇ ਵਿੱਚ ਹੋਈ। ਕੱਲ੍ਹ ਰਾਤੀ Russian military troops began the invasion of Ukraine. ਇਹ ਚੀਜ਼ once again ਕਾਫੀ ਦੇਰ ਤੋਂ predicted ਸੀਗੀ। almost ਲੋਕੀ ਤੁਸੀਂ ਕਹਿ ਲਓ ਇਹਨੂੰ ਇਗਨੋਰ ਵੀ ਕਰਨਾ ਸ਼ੁਰੂ ਲੋਕਾਂ ਨੇ ਕਰ ਦਿੱਤਾ ਸੀ, ਬਿਕੋਜ਼ ਬਾਰ-ਬਾਰ ਇਹਦੇ ਬਾਰੇ ਗੱਲ ਹੋ ਰਹੀ ਸੀ। ਬਟ ਕੱਲ੍ਹ ਰਾਤੀ ਫਾਈਨਲੀ ਉਹ ਚੀਜ਼ ਮਟੀਰੀਅਲਾਈਜ਼ ਹੋਈ ਜਿਹਦਾ ਸਾਰਿਆਂ ਨੂੰ ਡਰ ਸੀਗਾ। ਕੱਲ੍ਹ ਰਾਤੀ ਇਹਦੀ ਸ਼ੁਰੂਆਤ ਹੋਈ ਕੁਝ ਬਾਰਡਰ ਸਿਟੀਜ਼, ਐਂਡ ਇੱਥੇ ਮੈਂ ਜ਼ਰੂਰ ਕਲੈਰੀਫਾਈ ਕਰਨਾ ਚਾਹੁੰਦੀ ਹਾਂ, ਨਾ ਕਿ ਸਿਰਫ ਉਹ ਬਾਰਡਰ ਸਿਟੀਜ਼ ਜੋ ਕਿ ਯੂਕਰੇਨ ਤੇ ਰਸ਼ੀਆ ਦੇ ਵਿੱਚ ਮੌਜੂਦ ਹਨ, ਉਸ ਏਰੀਆ ਦੀ ਨਹੀਂ ਸਿਰਫ ਇਨਵੇਜ਼ਨ ਹੋਈ, ਇਨਫੈਕਟ ਯੂਕਰੇਨ ਦੇ ਆਲੇ ਦੁਆਲੇ ਸਾਰੇ ਹੀ ਸਿਟੀਜ਼ ਦੀ ਇਨਵੇਜ਼ਨ ਸ਼ੁਰੂ ਹੋ ਗਈ ਸੀ। ਇਨਵੇਜ਼ਨ ਕਿਸ ਤਰ੍ਹਾਂ? ਜਿਸ ਤਰ੍ਹਾਂ ਤੁਸੀਂ ਮੈਪ 'ਤੇ ਵੇਖ ਸਕਦੇ ਹੋ, ਮਿਲੀਟਰੀ ਪਰਸਨਲ, ਟੈਂਕਸ, ਏਅਰ ਰੇਡਸ, ਮਿਸਾਈਲ ਸਟ੍ਰਾਈਕਸ, ਇਨ ਸਾਰੀ ਚੀਜ਼ਾਂ ਨੂੰ ਵੇਖਣ ਨੂੰ ਅਸੀਂ ਵੇਖ ਰਹੇ ਸੀ ਅਨਫੋਲਡਿੰਗ ਇਨ ਲਾਈਵ ਟੈਲੀਵਿਜ਼ਨ, ਲਾਈਵ ਨਿਊਜ਼ ਕਵਰੇਜ ਆਲ ਓਵਰ ਯੂਕਰੇਨ। ਇੱਥੇ ਹੈਰਾਨੀ ਦੀ ਗੱਲ ਇਹ ਹੈਗੀ, ਜਿਸ ਤਰ੍ਹਾਂ ਤੁਸੀਂ ਮੈਪ 'ਤੇ ਵੇਖ ਸਕਦੇ ਹੋ, ਯੂਕਰੇਨ ਦੇ ਪੂਰੇ ਮੁਲਕ ਦੇ ਵਿੱਚ ਨੇਸ਼ਨ ਵਾਈਡ ਇਹ ਅਟੈਕਸ ਸ਼ੁਰੂ ਹੋ ਗਏ ਹੈ। ਅਤੇ ਕੱਲ੍ਹ ਰਾਤੀ ਲੱਗ ਰਿਹਾ ਸੀ ਕਿ ਸਿਰਫ ਤਾਂ ਸਿਰਫ ਇਹ ਮਿਲੀਟਰੀ ਬੇਸਿਸ 'ਤੇ ਯੂਕਰੇਨ ਦੀ ਮਿਲੀਟਰੀ ਕੈਪੇਬਿਲਿਟੀਜ਼ ਨੂੰ ਖ਼ਤਮ ਕਰਨ ਲਈ ਇਹ ਅਟੈਕਸ ਜਾਰੀ ਕੀਤੇ ਗਏ ਸੀ। ਬਟ ਅੱਜ ਸਵੇਰ ਤੱਕ, ਵਾਂਸ ਅਗੇਨ ਈਸਟਰਨ ਸਟੈਂਡਰਡ ਟਾਈਮ ਦੇ ਮੁਤਾਬਿਕ, ਅੱਜ ਸਵੇਰ ਤੱਕ ਸਿਚੁਏਸ਼ਨ ਹੋਰ ਵੀ ਗੰਭੀਰ ਤੇ ਹੋਰ ਵੀ ਡਾਇਰ ਹੋ ਚੁੱਕੀ ਹੈ। ਅੱਜ ਸਵੇਰੇ ਰਿਪੋਰਟਸ ਨਿਕਲੀਆਂ ਕਿ ਇਹ ਜੋ ਅਟੈਕ ਸੀਗੇ ਉਹ ਸਿਵਿਲੀਅਨ ਏਰੀਆਜ਼ ਨੂੰ ਵੀ ਹੁਣ ਟਾਰਗੇਟ ਇਹਨਾਂ ਨੇ ਕਰਨਾ ਸ਼ੁਰੂ ਕਰਤਾ ਹੈ। ਇਨਫੈਕਟ ਜੋ ਯੂਕਰੇਨ ਦੀ ਸਿਵਿਲੀਅਨ ਪੋਪੂਲੇਸ਼ਨ ਹੈਗੀ, ਜੋ ਸ਼ਾਇਦ ਹਾਲੇ ਤੱਕ ਇੰਨੀ ਨਹੀਂ ਡਰੀ ਹੋਈ ਸੀ, ਇੰਨੀ ਸੀਰੀਅਸਲੀ ਨਹੀਂ ਲੈ ਰਹੀ ਸੀ, ਇਹ ਨਹੀਂ ਸੋਚ ਰਹੀ ਸੀ ਕਿ ਰਸ਼ੀਅਨ ਪ੍ਰੈਜ਼ੀਡੈਂਟ ਪੁਟਿਨ ਇੰਨੇ ਹੱਦ ਤੱਕ ਪਹੁੰਚਣਗੇ, ਉਹ ਹੁਣ ਇੱਕ ਡੈਸਪਰੇਟ ਅਟੈਂਪਟ ਕਰ ਰਿਹਾ ਹੈ ਯੂਕਰੇਨ ਤੋਂ ਨਿਕਲਣ ਦੀ, ਆਪਣੇ ਆਪ ਨੂੰ ਬਚਾਉਣ ਦੀ, ਬੌਂਬ ਸ਼ੈਲਟਰਸ ਲੱਭਣ ਦੀ। ਇਨਫੈਕਟ ਯੂਕਰੇਨ ਮੁਲਕ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜੋ ਕਿ ਲਗਭਗ 40 ਮਿਲੀਅਨ ਲੋਕਾਂ ਦਾ, 44 ਮਿਲੀਅਨ ਲੋਕਾਂ ਦਾ ਮੁਲਕ ਹੈਗਾ, ਉਹਦੇ ਵਿੱਚ ਇੱਕ ਮੈਸ ਮਾਈਗ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਇਸ ਮੁਲਕ ਦੇ ਵਿੱਚ ਬੌਂਬ ਸ਼ੈਲਟਰਸ ਦੀ ਕਮੀ ਹੈ, ਅਤੇ ਜਿੱਥੇ ਏਅਰ ਰੇਡਸ ਪ੍ਰੈਡਿਕਟ ਕੀਤੀਆਂ ਗਈਆਂ, ਲੋਕਾਂ ਦੇ ਕੋਲ ਇਨਫ ਜਗ੍ਹਾ ਨਹੀਂ ਹੈਗੀ ਸ਼ੈਲਟਰ ਲੈਣ ਲਈ, ਸੋ ਉਹ ਹੁਣ ਨੱਠ ਰਿਹਾ ਹੈ। ਵੈਸਟ ਦੇ ਤੌਰ 'ਤੇ, ਵੈਸਟ ਦੀ ਡਾਇਰੈਕਸ਼ਨ ਦੇ ਵਿੱਚ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਪੋਲੈਂਡ, ਜੋ ਕਿ ਪਹਿਲਾ ਵੱਡਾ ਮੁਲਕ ਪੈਂਦਾ ਹੈ ਵੈਸਟਰਨ ਸਾਈਡ 'ਤੇ ਯੂਕਰੇਨ ਦੇ, ਉਹਦੇ ਵਿੱਚ ਆਲਰੇਡੀ US ਟਰੂਪਸ ਤਿਆਰੀਆਂ ਕਰ ਰਹੇ ਹੈ ਇੱਕ ਮੈਸ ਮਾਈਗ੍ਰੇਸ਼ਨ ਦੀ, ਮੈਸ ਮਾਈਗ੍ਰੈਂਟ ਕ੍ਰਾਈਸਿਸ ਦੀ। ਮਿਲੀਅਨਸ ਆਫ ਯੂਕਰੇਨੀਅਨਸ ਐਕਸਪੈਕਟ ਉਹ ਕਰ ਰਹੇ ਹੈ, ਜੋ ਕਿ ਆਪ ਦੇ ਮੁਲਕ ਨੂੰ ਛੱਡ ਕੇ ਦੌੜ ਕੇ ਆਉਣ ਸੇਫਟੀ ਲਈ। ਜਿਸ ਤਰ੍ਹਾਂ ਇਹ ਸਿਚੁਏਸ਼ਨ ਹੋਰ ਡੈਸਪਰੇਟ ਹੁੰਦੀ ਹੈ,
ਆਫ ਕੋਰਸ ਇਹਦੇ ਵਿੱਚ ਕੁਝ ਇਕਨੋਮਿਕ ਚੀਜ਼ਾਂ ਇਨਵੋਲਵਡ ਹਨ। ਗੈਸੋਲੀਨ ਇੱਕ ਬਹੁਤ ਵੱਡਾ ਫੈਕਟਰ ਪਲੇ ਕਰਦਾ। ਇਨਫੈਕਟ ਗੈਸੋਲੀਨ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਪਾਕਿਸਤਾਨ ਦੇ ਮਾਸਕੋ 'ਚ ਪਹੁੰਚੇ ਹੋਏ ਹੈ, ਜਿਨ੍ਹਾਂ ਦਾ ਅਰਾਈਵਲ ਇਨ ਅਟੈਕਸ ਤੋਂ ਪਹਿਲੇ ਜ਼ਰੂਰ ਹੋਇਆ ਸੀ ਰਸ਼ੀਆ ਦੇ ਵਿੱਚ, ਬਟ ਉਹ ਪਹੁੰਚੇ ਹੋਏ ਉੱਥੇ ਇੱਕ ਜੁਆਇੰਟ ਪਾਈਪਲਾਈਨ ਡਿਸਕਸ ਕਰਨ ਲਈ। ਤੇ ਗੈਸੋਲੀਨ ਨੂੰ ਲੈ ਕੇ ਹੋਰ ਵੱਖ-ਵੱਖ ਇਕਨੋਮਿਕ ਇੰਪੈਕਟਸ ਜਦੋਂ ਅਸੀਂ ਸੋਚਦੇ ਹਾਂ ਕਿ ਸ਼ਾਇਦ ਇਹ ਜੋ ਕੌਨਫਲਿਕਟ ਹੈਗੀ, ਇਹ ਜੋ ਇਨਵੇਜ਼ਨ ਹੈ, ਇਹ ਜੋ ਮਿਲਟਰੀ ਐਕਟੀਵਿਟੀ ਹੈਗੀ ਬਹੁਤ ਦੂਰ ਹੈ ਸਾਡੇ ਤੋਂ, ਸਾਨੂੰ ਨਹੀਂ ਇੰਪੈਕਟ ਕਰੂਗੀ, ਇਹਦੇ ਗਲੋਬਲ ਇਕਨੋਮਿਕ ਤੇ ਗੈਸ ਖਾਸ ਕਰਕੇ ਐਨਰਜੀ ਸੈਕਟਰ ਦੇ ਵਿੱਚ ਕੀ ਕੁਝ ਵੱਡੇ ਇੰਪੈਕਟਸ ਹੋਣਗੇ ਉਹਨਾਂ ਦੇ ਬਾਰੇ ਜ਼ਰੂਰ ਸਾਨੂੰ ਪਤਾ ਹੋਣਾ ਚਾਹੀਦਾ, ਬਿਕੋਜ਼ ਉਹ ਚੀਜ਼ਾਂ ਡੇ ਟੂ ਡੇ ਲਾਈਫ ਦੇ ਵਿੱਚ ਅਫੈਕਟ ਕਰਨਗੀਆਂ। ਐਂਡ ਆਫ ਕੋਰਸ ਜੋ ਸਭ ਤੋਂ ਤੁਸੀਂ ਕਹਿ ਲਓ ਡਿਸਟਰਬਿੰਗ ਚੀਜ਼ ਇਸ ਕੌਨਫਲਿਕਟ ਦੀ, ਜੋ ਆਲਰੇਡੀ ਸਾਨੂੰ ਇੰਨੇ ਘੱਟ ਸਮੇਂ ਦੇ ਵਿੱਚ ਵੇਖਣ ਨੂੰ ਮਿਲੀ ਹੈ, ਪ੍ਰੈਜ਼ੀਡੈਂਟ ਪੁਟਿਨ ਦੀ ਇੱਕ ਇਹੋ ਜਿਹੀ ਸਪੀਚ ਜੋ ਅੱਜ ਸਵੇਰੇ ਤੱਕ ਰਸ਼ੀਆ ਦੇ ਵੱਖ-ਵੱਖ ਮੀਡੀਆ ਤੇ ਇੱਕ ਲੂਪ ਤੇ ਚਲਾਈ ਗਈ ਸੀ। ਇਹ ਸਪੀਚ ਜੋ ਕਿ ਅਨਸਕ੍ਰਿਪਟਡ ਸੀਗੀ, ਜਿਹਦੇ ਵਿੱਚ ਪ੍ਰੈਜ਼ੀਡੈਂਟ ਪੁਟਿਨ ਆਲਮੋਸਟ ਇੱਕ ਡਿਲੂਜ਼ਨਲ ਤਰੀਕੇ ਦੇ ਨਾਲ, ਇੱਕ ਤੁਸੀਂ ਕਹਿ ਲਓ ਅਨਸਟੇਬਲ ਤਰੀਕੇ ਦੇ ਨਾਲ ਵੱਖ-ਵੱਖ ਮੁਲਕਾਂ ਨੂੰ ਕ੍ਰਿਟਿਸਾਈਜ਼ ਕਰ ਰਹੇ ਹੈ, ਅਮਰੀਕਾ ਨੂੰ ਕ੍ਰਿਟਿਸਾਈਜ਼ ਕਰਦੇ ਹੈ, ਐਂਡ ਮੋਸਟ ਇੰਪੋਰਟੈਂਟਲੀ ਇੱਕ ਇਹੋ ਜਿਹੀ ਥ੍ਰੈਟ ਦਿੰਦੇ ਹੈ ਕਿ ਅਗਰ ਕੋਈ ਵੀ ਬਾਹਰਲੇ ਮੁਲਕ, ਕੋਈ ਵੀ ਬਾਹਰਲੇ ਪਾਵਰਸ ਸਾਨੂੰ ਰੋਕਣ ਦੀ ਕੋਸ਼ਿਸ਼ ਕਰਨਗੀਆਂ, ਰਸ਼ੀਆ ਨੂੰ ਅਟੈਕ ਕਰਨ ਦੀ ਕੋਸ਼ਿਸ਼ ਕਰਨਗੀਆਂ, ਉਹਨਾਂ ਨੂੰ ਸਵੀਅਰ ਕੌਨਸੀਕੁਐਂਸਿਸ ਫੇਸ ਕਰਨੀਆਂ ਪੈਣੀਆਂ, ਇਹੋ ਜਿਹੀ ਕੌਨਸੀਕੁਐਂਸਿਸ ਜੋ ਪੂਰੀ ਦੁਨੀਆ ਦੇ ਵਿੱਚ ਕਦੀ ਨਹੀਂ ਦੇਖੀਆਂ ਗਈਆਂ ਹਾਲੇ ਤੱਕ। ਆਫ ਕੋਰਸ ਰਸ਼ੀਆ ਇਜ਼ ਅ ਨਿਊਕਲੀਅਰ ਪਾਵਰ, ਰਸ਼ੀਆ ਕੋਲ ਨਿਊਕਲੀਅਰ ਵੈਪਨਸ ਹੈਗੇ, ਐਂਡ ਜਿਸ ਤਰ੍ਹਾਂ ਵਲਾਡੀਮੀਰ ਪੁਟਿਨ ਦੀ ਇਹ ਸਪੀਚ ਸੀਗੀ, ਇਹ ਲੱਗਦਾ ਹੈ ਕਿ ਪੁਟਿਨ ਸਾਹਿਬ ਉਨ ਨਿਊਕਲੀਅਰ ਵੈਪਨਸ ਨੂੰ ਇਸਤੇਮਾਲ ਕਰਨ ਤੋਂ ਨਹੀਂ ਡਰਨਗੇ। ਵਾਂਸ ਅਗੇਨ ਤੁਸੀਂ ਇਹ ਇਮੇਜਸ ਵੇਖ ਸਕਦੇ ਹੋ ਜਿੱਥੇ ਯੂਕਰੇਨ ਦੇ ਵਿੱਚ ਬੰਬ ਸ਼ੈਲਟਰਸ ਦੀ ਕਮੀ ਹੈਗੀ, ਲੋਕੀ ਸਬਵੇਜ਼ ਦੇ ਵਿੱਚ ਇਕੱਠੇ ਹੋ ਰਹੇ ਹੈ ਆਪਣੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ ਸੇਫਟੀ ਲਈ। ਸੋ ਇਹ ਕ੍ਰਾਈਸਿਸ ਜੋ ਕਿ ਸ਼ਾਇਦ ਪ੍ਰੈਡਿਕਟ ਕੀਤੀ ਗਈ ਸੀ, ਇੰਨੀ ਛੇਤੀ ਔਰ ਇੰਨੀ ਇੰਟੈਂਸਿਟੀ ਦੇ ਨਾਲ ਅਨਫੋਲਡ ਹੋਈ ਹੈ, ਸ਼ਾਇਦ ਕਿਸੇ ਨੂੰ ਇਹਦਾ ਅੰਦਾਜ਼ਾ ਨਹੀਂ ਸੀਗਾ। ਪ੍ਰੈਜ਼ੀਡੈਂਟ ਬਾਈਡਨ ਵੀ ਸਪੀਚ ਦੇ ਚੁੱਕੇ ਹੈ, ਪਰ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਇਸ ਮਿਲਟਰੀ ਕ੍ਰਾਈਸਿਸ ਦੇ ਬਾਰੇ, ਇਸ ਇਨਵੇਜ਼ਨ ਬਾਰੇ ਸਾਰੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕੁਝ ਇਨਫੋਰਮੇਸ਼ਨ ਸਾਡੇ ਕੋਲ ਹਾਲੇ ਤੱਕ ਹੈਗੀ। ਦਿਸ ਮਾਈਟ ਬੀ ਦ ਸਟਾਰਟ ਆਫ ਅਨਦਰ ਵਰਲਡ ਵਾਰ। ਸ਼ਾਇਦ ਇਸ ਜਨਰੇਸ਼ਨ ਨੂੰ ਨਹੀਂ ਉਹ ਚੀਜ਼ਾਂ ਯਾਦ ਕਿ ਜਦੋਂ ਲਾਸਟ ਟਾਈਮ ਇੱਕ ਗਲੋਬਲ ਵਾਰ ਹੋਈ ਸੀ, ਕਿੱਦਾਂ ਦਾ ਮਾਹੌਲ ਬਣਿਆ ਸੀ, ਕੀ ਉਹਦਾ ਇੰਪੈਕਟ ਹੋਇਆ ਸੀ। ਬਟ ਯੂਰਪ ਕੰਟੀਨੈਂਟ ਨੂੰ ਉਹ ਚੀਜ਼ਾਂ ਬਹੁਤ ਕਲੋਜ਼ਲੀ ਯਾਦ ਹਨ। ਐਂਡ ਵਾਂਸ ਅਗੇਨ ਪੂਰੀ ਦੁਨੀਆ ਜਿਨ ਚੀਜ਼ਾਂ ਨਾਲ ਜੁੜੀ ਹੋਈ ਹੈ, ਖਾਸ ਕਰਕੇ ਐਨਰਜੀ, ਗੈਸੋਲੀਨ, ਗਲੋਬਲ ਸਪਲਾਈ ਚੇਨ, ਟ੍ਰੇਡ, ਇਨ ਚੀਜ਼ਾਂ 'ਤੇ ਕੀ ਕੁਝ ਅਸਰ ਹੋਏਗਾ, ਇਨ ਸਾਰੀ ਚੀਜ਼ਾਂ ਦੀ ਗੱਲ ਕਰਾਂਗੇ। ਸਾਡੇ ਨਾਲ ਇੱਕ ਬਹੁਤ ਹੀ ਇਨਸਾਈਟਫੁਲ ਐਕਸਪਰਟ ਗੈਸਟ ਜੁੜੇ ਹੋਏ, ਬਟ ਉਸ ਤੋਂ ਪਹਿਲੇ ਮੈਂ ਤੁਹਾਨੂੰ ਪ੍ਰੈਜ਼ੀਡੈਂਟ ਪੁਟਿਨ ਦੀ ਇੱਕ ਛੋਟੀ ਜਿਹੀ ਕਲਿੱਪ ਸੁਣਾਉਣਾ ਚਾਹੁੰਦੀ ਹਾਂ ਉਹਨਾਂ ਦੀ ਸਪੀਚ ਤੋਂ। ਗੌਰ ਨਾਲ ਸੁਣਿਓ ਕਿ ਉਹ ਕੀ ਕੁਝ ਕਹਿੰਦੇ। ਇਨਫੈਕਟ ਇਹ ਸਪੀਚ ਅਸੀਂ ਰਸ਼ੀਅਨ ਦੇ ਵਿੱਚ ਤੁਹਾਡੇ ਨਾਲ ਪੇਸ਼ ਕरें ਤਾਂ ਕਿ ਤੁਸੀਂ ਐਕਚੁਅਲੀ ਪ੍ਰੈਜ਼ੀਡੈਂਟ ਪੁਟਿਨ ਦੀ ਆਵਾਜ਼ ਸੁਣ ਸਕੋ। ਸੋ ਸਬਟਾਈਟਲਸ ਤੁਸੀਂ ਪੜ੍ਹ ਸਕਦੇ ਹੋ ਦੇਖਣ ਲਈ ਕਿ ਕੀ ਪ੍ਰੈਜ਼ੀਡੈਂਟ ਪੁਟਿਨ ਦਾ ਮੈਸੇਜ ਸੀਗਾ ਜੋ ਕਿ ਕੱਲ ਰਾਤੀ ਦਿੱਤਾ ਗਿਆ ਐਜ਼ ਹਿਜ਼ ਮਿਲਟਰੀ invaded Ukraine. ਇਹ ਵੀਡੀਓ ਤੁਸੀਂ ਵੇਖ ਸਕਦੇ ਹੋ। Мною принято решение о проведении специальной военной операции. Ее цель – защита людей, которые на протяжении 8 лет подвергаются издевательствам, геноциду со стороны киевского режима. Призываю вас немедленно сложить оружие и идти домой. Поясню. Все военнослужащие украинской армии, которые выполнят это требование, смогут беспрепятственно покинуть зону боевых действий и вернуться к своим семьям. Кто бы ни пытался помешать нам, а тем более создать угрозы для нашей страны, для нашего народа, должны знать, что ответ России будет незамедлительным и приведет вас к таким последствиям, с которыми вы в своей истории еще никогда не сталкивались. Мы готовы к любому развитию событий. We are ready for any outcome.
ਇਹੋ ਜਿਹੇ ਲਫ਼ਜ਼ ਸੁਣ ਕੇ ਤਾਂ ਸਾਰਿਆਂ ਨੂੰ ਚਿੰਤਕ ਹੋਣਾ ਚਾਹੀਦਾ ਹੈ। ਜੋ ਐਕਟਰ ਕਿਸੇ ਵੀ ਚੀਜ਼ ਤੋਂ ਨਹੀਂ ਡਰਦੇ, ਕਿਸੇ ਵੀ ਆਊਟਕਮ ਲਈ ਰੈਡੀ ਹਨ, ਤੁਸੀਂ ਕਹਿ ਸਕਦੇ ਹੋ ਜਿਨ੍ਹਾਂ ਦੇ ਕੋਲ they have nothing to lose, ਉਸ ਸਿਚੁਏਸ਼ਨ ਦੇ ਵਿੱਚ ਅਸੀਂ ਵੱਡੇ losses ਡੈਫੀਨਿਟਲੀ ਐਕਸਪੈਕਟ ਕਰ ਸਕਦੇ ਹਾਂ। once again ਇਸ ਸਿਚੁਏਸ਼ਨ 'ਤੇ ਕਮੈਂਟ ਕਰਨ ਲਈ, ਸਾਨੂੰ ਹੋਰ ਜਾਣਕਾਰੀ ਦੇਣ ਲਈ, ਖਾਸ ਕਰਕੇ ਆਪ ਦੇ ਰੈਲੇਵੈਂਟ ਪਾਸਟ ਐਕਸਪੀਰੀਅੰਸ ਕਰਕੇ ਸਾਡੇ ਅੱਜ ਸ਼ਾਮ ਦੇ ਗੈਸਟ ਸਾਨੂੰ ਜੁਆਇਨ ਕਰ ਰਹੇ ਹਨ। ਸਭ ਤੋਂ ਪਹਿਲੇ ਮੈਂ ਸਵਾਗਤ ਕਰਦੀ ਹਾਂ ਗੁਰਚਰਨ ਸਿੰਘ ਜੀ ਇਸ ਪ੍ਰੋਗਰਾਮ ਦੇ ਵਿੱਚ। ਤੁਹਾਨੂੰ ਇੱਕ ਵਾਰੀ ਫਿਰ ਵੈਲਕਮ, ਸੋ ਗੁੱਡ ਟੂ ਹੈਵ ਯੂ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅਸ਼ਮਿਤਾ ਜੀ? ਥੈਂਕ ਯੂ। ਵੈਰੀ ਵੈਲ ਗੁਰਚਰਨ ਸਿੰਘ ਜੀ, ਇਟ ਇਜ਼ ਜਿੱਦਾਂ ਕਹਿੰਦੇ ਆ ਨਾ, ਇੱਕ ਬਹੁਤ ਹੀ ਵੱਖਰੇ ਮਾਹੌਲ ਦੇ ਨਾਲ ਪੂਰੀ ਦੁਨੀਆ ਅੱਜ ਖਾਸ ਕਰਕੇ ਨਾਰਥ ਅਮਰੀਕਾ ਈਸਟ ਕੋਸਟ ਦੇ ਵਿੱਚ ਉੱਠੀ ਇੱਕ ਲੂਮਿੰਗ ਗਲੋਬਲ ਵੋਰ ਦੀ ਖਬਰਾਂ ਦੇ ਨਾਲ, ਇੱਕ ਇਹੋ ਜਿਹੇ ਮਿਲੀਟਰੀ ਇੰਪੈਕਟ ਇਨਵੇਜ਼ਨ ਦੇ ਨਾਲ ਜਿਹਦਾ ਇੰਪੈਕਟ ਦੁਨੀਆ ਦੇ ਕੋਨੇ-ਕੋਨੇ ਤੱਕ ਮਹਿਸੂਸ ਹੋਏਗਾ। ਗੁਰਚਰਨ ਸਿੰਘ ਜੀ, ਤੁਹਾਨੂੰ ਪਿਆਰ ਦੇ ਨਾਲ ਸਾਰੇ ਗੁਰਚਰਨ ਸਿੰਘ ਵਰਲਡ ਬੈਂਕ ਕਹਿੰਦੇ ਆ ਬਿਕੋਜ਼ ਤੁਹਾਡੀ ਟੈਨਿਅਰ ਜੋ ਕਿ ਵਰਲਡ ਬੈਂਕ ਦੇ ਨਾਲ ਕਿੰਨੇ ਸਾਲਾਂ ਤੋਂ ਰਹੀ ਹੈ, ਤੁਹਾਨੂੰ ਯੂਕਰੇਨ ਰਸ਼ੀਆ ਤੱਕ ਲੈ ਕੇ ਗਈ ਸੀ। ਐਂਡ ਇੱਥੇ ਸਾਨੂੰ ਇਹ ਜ਼ਰੂਰ ਕਲੈਰੀਫਾਈ ਕਰਨਾ ਚਾਹੀਦਾ, ਲੋਕੀ ਆਮ ਤੌਰ 'ਤੇ ਸੋਚਦੇ ਆ ਵਰਲਡ ਬੈਂਕ ਅਤੇ ਇਹ ਫਾਈਨੈਂਸ਼ੀਅਲ ਚੀਜ਼ਾਂ ਹੋਣਗੀਆਂ, ਪਰ ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸ ਰਹੇ ਸੀ ਕਾਫੀ ਕੰਮ ਜੋ ਤੁਸੀਂ ਕਰਦੇ ਸੀ ਆਪ ਦੀ ਪੋਜੀਸ਼ਨ ਦੇ ਵਿੱਚ, ਉਹ ਐਕਨੋਮਿਕ ਡਿਵੈਲਪਮੈਂਟ ਦਾ ਸੀਗਾ, ਇਨਫਰਾਸਟਰਕਚਰ ਅਤੇ ਰੀਬਿਲਡਿੰਗ ਦਾ ਸੀਗਾ, ਖਾਸ ਕਰਕੇ ਲੇਟ 90s ਅਰਲੀ 2000s ਦੇ ਵਿੱਚ ਜਦੋਂ USSR ਡਿਸਿਮੂਲੇਟ ਹੋ ਚੁੱਕੀ ਸੀ ਅਤੇ ਨਵਾਂ ਰਸ਼ੀਆ ਜਿਸ ਤਰ੍ਹਾਂ ਅਸੀਂ ਅੱਜ ਰਸ਼ੀਆ ਨੂੰ ਜਾਣਦੇ ਹਾਂ ਉਹਦੀ ਸ਼ੁਰੂਆਤ ਹੋ ਚੁੱਕੀ ਸੀ। ਐਕਨੋਮਿਕ ਡੈਵਸਟੇਸ਼ਨ ਦੁਨੀਆ ਦੇ ਉਸ ਕੋਨੇ ਦੇ ਵਿੱਚ ਬਹੁਤ ਵੇਖਣ ਨੂੰ ਮਿਲੀ ਸੀ ਐਂਡ ਤੁਸੀਂ ਵੀ ਉੱਥੇ ਪਹੁੰਚੇ ਸੀ ਇਨ ਚੀਜ਼ਾਂ ਨੂੰ ਪੋਜ਼ੀਟਿਵਲੀ ਚੇਂਜ ਕਰਨ ਲਈ। ਸਭ ਤੋਂ ਪਹਿਲੇ ਗੁਰਚਰਨ ਸਿੰਘ ਜੀ, ਇਹ ਲਾਸਟ ਟਾਈਮ ਵੀ ਜਦੋਂ ਅਸੀਂ ਤੁਹਾਨੂੰ ਲੈ ਕੇ ਆਏ ਸੀ ਯੂਕਰੇਨ ਦੀ ਅਸੀਂ ਗੱਲ ਕਰ ਰਹੇ ਸੀ, ਇਹ ਜੋ ਇਨਵੇਜ਼ਨ ਹੈਗਾ ਇੰਨੀ ਇੰਟੈਂਸਿਟੀ ਦੇ ਨਾਲ ਓਵਰਨਾਈਟ ਕੁਝ ਘੰਟਿਆਂ ਦੇ ਵਿੱਚ ਇੰਨਾ ਵੱਧ ਚੜ੍ਹ ਕੇ ਵੇਖਣ ਨੂੰ ਮਿਲੇਗਾ, ਕੀ ਕਿਸੇ ਨੇ ਐਕਸਪੈਕਟ ਕੀਤਾ ਸੀ? ਅਸ਼ਮਿਤਾ ਜੀ, ਥੈਂਕ ਯੂ ਫॉर ਹੈਵਿੰਗ ਮੀ। ਦੋ ਚੀਜ਼ਾਂ ਨੇ, ਇੱਕ ਤੇ ਇਹ ਕੋਈ ਇੱਕਦਮ ਨਹੀਂ ਹੋਇਆ। ਦਿਸ ਇਸ਼ੂ ਇਜ਼ ਗੋਇੰਗ ਔਨ ਫॉर ਦ ਲਾਸਟ 8 years। 2014 ਦੇ ਵਿੱਚ ਪ੍ਰੈਜ਼ੀਡੈਂਟ ਪੁਟਿਨ ਨੇ ਕੋਸ਼ਿਸ਼ ਕੀਤੀ ਸੀ ਉੱਥੇ ਰਸ਼ੀਅਨ ਪ੍ਰੈਜ਼ੀਡੈਂਟ ਰੱਖਣ ਦੀ, ਰੱਖਿਆ ਵੀ ਸੀ, ਕੋਸ਼ਿਸ਼ ਵੀ ਕੀਤੀ ਸੀ, ਔਰ ਜਿਹੜੇ ਯੂਕਰੇਨੀਅਨ ਪ੍ਰੈਜ਼ੀਡੈਂਟ ਸੀ ਉਹਨੂੰ ਕੋਈ ਪੋਇਜ਼ਨ ਦੇ ਕੇ ਉਹਨੂੰ ਬਿਮਾਰ ਵੀ ਕੀਤਾ ਸੀ। ਬਟ ਦੈਨ ਯੂਕਰੇਨੀਅਨ ਵਾਜ਼ ਸੋ ਪੈਟਰੀਓਟਿਕ ਟੂ ਦੇਅਰ ਕੰਟਰੀ, ਉਹਨਾਂ ਨੇ ਉਹਨੂੰ ਕੱਢਿਆ। ਬਟ ਪੁਟਿਨ ਵਾਜ਼ ਕ੍ਰੀਏਟਿੰਗ ਦਿਸ ਪ੍ਰੋਬਲਮ ਫॉर ਦ ਲਾਸਟ 8 years। ਫਿਰ ਹੁਣ ਕੀ ਹੋਇਆ ਕਿ ਤੁਸੀਂ ਦੇਖ ਰਹੇ ਹੋ 150,000 ਟਰੂਪਸ all around the Belarus, the Ukraine, because he was trying to do something. फिर अमेरिकन डिप्लोमेट्स गए, सारी EU ਦੇ डिप्लोमेट गए, कोशिश ਕੀਤੀ ਕਿ डिप्लोमेसी ਦੇ ਨਾਲ ਇਹਨੂੰ ਇਸ ਗੱਲ ਨੂੰ ਖਤਮ ਕੀਤਾ ਜਾਏ। But unfortunately, it is very unfortunate that Putin is a very aggressive guy, and ਇਹਦੀ ਪਿਛੋਕੜ ਹੈਗੀ ਹੈ ਕਿ he was the mayor of Leningrad in 1991, and then he was a former KGB. So some way or the other he is a very, I'm not saying anything against, but he's a very aggressive person from the very beginning. And he has shown his aggression from the very beginning. And what happened that ਜਿਹੜੀ ਸਾਡੀ ਡਿਪਲੋਮੇਸੀ ਚੱਲ ਰਹੀ ਸੀ ਲਾਸਟ ਟਾਈਮ ਮੈਂ ਤੁਹਾਨੂੰ ਦੱਸਿਆ ਸੀ ਕਿ ਕੋਸ਼ਿਸ਼ ਸੀ ਕਿ ਜਿਹੜੇ ਸੈਂਕਸ਼ਨ ਕੀਤੇ ਜਾਣਗੇ ਤੇ ਹੀ ਮੇਕ ਕੈਲਕੂਲੇਟ ਦੋਜ਼ ਸੈਂਕਸ਼ਨ ਐਂਡ ਹੀ ਵਿਲ ਲੁੱਕ ਐਟ ਇਟ ਕਿ ਮੈਨੂੰ ਕੀ ਘਾਟਾ ਪੈ ਰਿਹਾ, ਕੀ ਫਾਇਦਾ ਹੋ ਰਿਹਾ। he didn't bother about any calculation, he didn't care anything. You have to imagine ਕਿ ਰਸ਼ੀਆ is the third world ਦੀ ਪਾਵਰ ਹੈਗੀ ਹੈ ਜਿਹਦੇ ਕੋਲ ਸਭ ਤੋਂ ਜ਼ਿਆਦਾ ਗੈਸ ਹੈਗੀ ਹੈ। they have second power, ਜਿਹਦੇ ਕੋਲ oil ਹੈਗਾ, and 59% their economy is on the basis of oil and gas, but he is not caring. So at this moment he is getting back to the country in
old zone in 1997. ਜੀ ਇਹ ਚੀਜ਼ ਤਾਂ ਸਾਰੀ ਹੀ ਰਿਪੋਰਟਿੰਗ ਸਾਨੂੰ ਦੱਸਦੀ ਹੈ ਕਿ ਅਗਰ ਅਸੀਂ ਇਹ ਸਟੱਡੀ ਕਰੀਏ ਕਿ ਪੁਟਿਨ ਦੀ ਕੀ ਮੋਟੀਵੇਸ਼ਨਸ ਹੈਗੇ, ਕਿਉਂ ਉਹ ਇਸ ਤਰ੍ਹਾਂ ਦੀ ਇੰਨੀ ਹੌਸਟਾਈਲ ਐਕਟੀਵਿਟੀਜ਼ ਨੂੰ ਅੱਗੇ ਵਧਾ ਰਿਹਾ ਹੈ। ਇਟ ਇਜ਼ ਵਿਦ ਏ ਡ੍ਰੀਮ ਟੂ ਰੀਯੂਨਾਈਟ ਦ USSR, ਜੋ ਪੁਰਾਣੀ ਇੱਕ ਗਲੋਰੀ ਸੀਗੀ, ਇੱਕ ਵੱਡਾ ਲੈਂਡ ਮੈਸ ਸੀਗਾ, ਉਹਨੂੰ ਇੱਕ ਵਾਰੀ ਫਿਰ ਜੋੜਨ ਦਾ। ਬਟ this ignores the reality that ਇਹ ਜੋ ਮੁਲਕ ਟੁੱਟ ਕੇ ਸੋਵੀਅਤ ਯੂਨੀਅਨ ਤੋਂ ਇੰਡੀਪੈਂਡੈਂਟ ਬਣ ਗਏ, ਉਹਨਾਂ ਦੀ ਇੰਡੀਪੈਂਡੈਂਟ ਆਈਡੈਂਟੀਟੀਜ਼ ਹੈਗੀਆਂ ਤੇ ਉਹਨਾਂ ਦੀ ਅਲਾਇੰਸਿਸ ਹੈਗੀਆਂ with groups like NATO, with western powers, ਜੋ ਇੰਨੀ ਆਸਾਨੀ ਦੇ ਨਾਲ ਪੁਟਿਨ ਨੂੰ ਇਹ ਸੁਪਨਾ ਨਹੀਂ ਰਿਅਲਾਈਜ਼ ਕਰਨ ਦੇਣਗੀਆਂ। ਗੁਰਚਰਨ ਸਿੰਘ ਜੀ, I have so many questions ਇਸ ਟੌਪਿਕ ਨੂੰ ਲੈ ਕੇ as the story is developing। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਕਿੱਥੇ ਨਾ ਜਾਓ। ਵਿਊਅਰਸ, ਤੁਸੀਂ ਵੀ ਕਿਤੇ ਨਾ ਜਾਓ, ਇਹ ਬਹੁਤ ਹੀ ਇੰਪੋਰਟੈਂਟ, ਸ਼ਾਇਦ ਸਭ ਤੋਂ ਇੰਪੋਰਟੈਂਟ ਸਟੋਰੀ ਅੱਜ ਦੀ ਡੇਟ ਦੇ ਵਿੱਚ ਅਸੀਂ ਕਵਰ ਕਰ ਰਹੇ ਹਾਂ। ਹਰ ਇੱਕ ਜਾਣਕਾਰੀ ਤੁਹਾਡੇ ਨਾਲ ਪੇਸ਼ ਕਰਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਇੱਕ ਗਲੋਬਲ ਸਟੋਰੀ ਜੋ ਕਿ ਬ੍ਰੇਕ ਹੋ ਰਹੀ ਹੈ, ਡਿਵੈਲਪਿੰਗ ਸਟੋਰੀ ਹੈਗੀ। ਪੂਰੀ ਦੁਨੀਆ ਦੀ ਨਜ਼ਰਾਂ ਈਸਟਰਨ ਯੂਰਪ ਤੇ ਪਹੁੰਚੀਆਂ ਹੋਈਆਂ, ਜਿੱਥੇ ਯੂਕਰੇਨ ਮੁਲਕ ਦੇ ਵਿੱਚ ਰਸ਼ੀਅਨ ਮਿਲਟਰੀ ਫੋਰਸਿਸ ਦਾ ਇਨਵੇਜ਼ਨ ਸ਼ੁਰੂ ਹੋ ਚੁੱਕਿਆ ਹੈ। ਲਗਭਗ 24 ਘੰਟੇ ਹੋਏ ਇਸ ਇਨਵੇਜ਼ਨ ਨੂੰ ਸ਼ੁਰੂ ਹੋਏ ਬਟ ਚੀਜ਼ਾਂ ਇੰਨੀ ਤੇਜ਼ੀ ਦੇ ਨਾਲ ਵੱਧ ਰਹੀਆਂ। ਕੈਜੂਅਲਟੀਜ਼ ਵੀ ਆਲਰੇਡੀ ਰਿਪੋਰਟਡ ਹਨ। ਯੂਕਰੇਨੀਅਨ ਮਿਲਟਰੀ ਪ੍ਰੋਟੈਕਟ ਕਰਨ ਦੀ, ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਉਹਨਾਂ ਦਾ ਸੋਵਰਨ ਮੁਲਕ ਹੈਗਾ, ਤੇ ਰਸ਼ੀਅਨ ਫੋਰਸਿਸ ਐਟ ਦੀ ਆਰਡਰਸ ਆਫ ਪ੍ਰੈਜ਼ੀਡੈਂਟ ਪੁਟਿਨ ਇਨਵੇਡ ਤੇ ਅਟੈਕ ਕਰ ਰਹੀਆਂ। ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦੀ ਕ੍ਰਿਟਿਸਿਜ਼ਮ, ਕੰਡਮਨੇਸ਼ਨ ਸੁਣਨ ਨੂੰ ਮਿਲ ਰਹੀ ਹੈ, ਜੋ ਕਿ ਇਕਨੋਮਿਕ ਸੈਂਕਸ਼ਨਸ ਜਿਨ੍ਹਾਂ ਦੇ ਬਾਰੇ ਕਾਫੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਸੀ, ਸ਼ਾਇਦ ਉਹ ਵੀ ਜਲਦ ਸਾਨੂੰ ਵੇਖਣ ਨੂੰ ਮਿਲਣ। ਪ੍ਰੈਜ਼ੀਡੈਂਟ ਬਾਈਡਨ ਵੱਲੋਂ ਇੱਕ ਸਪੀਚ ਦਿੱਤੀ ਗਈ ਅੱਜ ਦੁਪਹਿਰ ਨੂੰ, ਤੇ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਪੁਟਿਨ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਰਿਐਕਟ ਕਰਨਗੇ। ਪ੍ਰੈਜ਼ੀਡੈਂਟ ਪੁਟਿਨ ਦੀ ਜੋ ਲਾਸਟ ਸਪੀਚ ਸੀਗੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਹੈਵ ਨਥਿੰਗ ਟੂ ਲੂਜ਼, ਅਸੀਂ ਕਿਸੇ ਵੀ ਆਊਟਕਮ ਲਈ ਤਿਆਰ ਹਨ। ਐਂਡ ਦੁਨੀਆ ਦੀ ਸਾਰੀ ਪਾਵਰਸ ਨੂੰ ਪਤਾ ਹੋਣਾ ਚਾਹੀਦਾ ਹੈ, ਅਗਰ ਕੋਈ ਵੀ ਸਾਡੇ ਇਸ ਮਾਮਲੇ ਦੇ ਵਿੱਚ ਇੰਟਰਫੀਅਰ, ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਿ ਉਹਨਾਂ ਨੂੰ ਸਿਵੀਅਰ ਕੌਨਸੀਕੁਐਂਸਿਸ, ਇਹੋ ਜਿਹੇ ਨਤੀਜੇ ਫੇਸ ਕਰਨੇ ਪੈਣਗੇ ਜੋ ਕਿ ਪੂਰੇ ਹਿਸਟਰੀ ਦੇ ਵਿੱਚ ਨਹੀਂ ਉਹਨਾਂ ਨੇ ਦੇਖੇ। Russia, of course, is a nuclear power. ਇਹਦੇ ਬਾਰੇ ਗੱਲ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਗੁਰਚਰਨ ਸਿੰਘ ਜੀ, ਜੋ ਕਿ ਵਰਲਡ ਬੈਂਕ ਦੇ ਨਾਲ ਕਾਫੀ ਦੇਰ ਜੁੜੇ ਸੀ ਤੇ ਰਸ਼ੀਆ, ਯੂਕਰੇਨ, ਇਹੋ ਜਿਹੀ ਟੈਰੀਟੋਰੀਜ਼ ਵਿੱਚ ਬਹੁਤ ਕੰਮ ਕੀਤਾ। ਗੁਰਚਰਨ ਸਿੰਘ ਜੀ, ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ। ਇਟਸ ਅ ਗੁੱਡ ਡੇ ਟੂ ਬੀ ਇਨ ਦ ਨਿਊਜ਼, ਬਟ ਯੂਰਪ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਯੂਕਰੇਨ ਦੇ ਵਿੱਚ ਜਿਸ ਤਰ੍ਹਾਂ ਲੋਕੀ ਕਿੰਨੇ ਡੈਸਪਰੇਸ਼ਨ ਦੇ ਨਾਲ, ਭਾਵੇਂ ਉਹ ATMs ਅੱਗੇ ਲਾਈਨਾਂ ਲਾ ਕੇ ਖੜੇ ਹੈ, ਗੈਸ ਸਟੇਸ਼ਨਸ ਅੱਗੇ ਲਾਈਨ ਲਾ ਕੇ ਖੜੇ ਹੈ, ਬਾਰਡਰ 'ਤੇ ਲਾਈਨਾਂ ਲਾ ਕੇ ਖੜੇ ਹੈ, ਇਹ ਓਵਰਨਾਈਟ ਇਹ ਡਿਵੈਲਪ ਹੋਇਆ। ਐਂਡ ਇਟ ਜਸਟ ਸੀਮਸ ਦੈਟ ਇਟਸ ਗੈਟਿੰਗ ਵਰਸ। ਕੱਲ੍ਹ ਅਸੀਂ ਵਿਊਅਰਸ ਦੇ ਨਾਲ ਪ੍ਰੋਗਰਾਮਿੰਗ ਕਰ ਰਹੇ ਸੀ ਅਬਾਊਟ ਸਾਈਬਰ ਅਟੈਕਸ, ਕਿ ਕਿਸ ਤਰ੍ਹਾਂ ਇਸ ਕੌਨਫਲਿਕਟ ਦੇ ਵਿੱਚ ਪਹਿਲਾ ਕਦਮ ਜੋ ਸਾਨੂੰ ਇੱਕ ਵੇਖਣ ਨੂੰ ਮਿਲਿਆ ਵੱਡੇ ਲੈਵਲ 'ਤੇ, ਉਹ ਸਾਈਬਰ ਅਟੈਕ ਸੀਗੇ ਯੂਕਰੇਨ ਦੀ ਵੱਖ-ਵੱਖ ਸਰਕਾਰੀ ਵੈਬਸਾਈਟਸ ਦੇ ਖਿਲਾਫ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ actual military invasion, boots on the ground, tanks, air missiles, raids, ਇਹ ਸਾਰੀ ਚੀਜ਼ਾਂ ਸ਼ੁਰੂ ਹੋ ਚੁੱਕੀਆਂ। ਅਸੀਂ ਕਹਿ ਸਕਦੇ ਹਾਂ ਇੱਕ combat, ਇੱਕ warfare style conflict ਸ਼ੁਰੂ ਹੋ ਚੁੱਕੀ ਹੈ ਯੂਕਰੇਨ ਦੇ ਵਿੱਚ। ਗੁਰਚਰਨ ਸਿੰਘ ਜੀ, what do you foresee comes next? ਇਸ ਤੋਂ ਬਾਅਦ ਕੀ ਅਗਲਾ ਕਦਮ ਹੋਏਗਾ? NATO is still sitting in Poland, in different countries. Even American army is sitting in different countries. Of course, this is a part of NATO. They are saying we will defend, but we will not fight. So either they have to come in front, because you can't. Only sanction is done. Defend ਕਰਨ ਵਾਸਤੇ ਇਹਨਾਂ ਕੋਲ ਭੇਜੀਏ ਜੀ। ਇਹੋ ਜੀ ਕੌਨਫਲਿਕਟ ਗੁਰਚਰਨ ਸਿੰਘ ਜੀ ਕਿੰਨੀ ਕੁ ਦੇਰ ਤੁਹਾਨੂੰ ਲੱਗਦਾ ਹੈ ਚੱਲ ਸਕਦੀ ਹੈ? ਬਿਕਾਜ਼ ਸਾਡੀ ਗੱਲਾਂ ਇਹਦੇ ਬਾਰੇ ਬਹੁਤ ਲੰਬੇ ਸਮੇਂ ਤੋਂ ਹੋ ਰਹੀਆਂ ਸੀ, ਲੇਕਿਨ ਜਦੋਂ ਇਹ ਇਨਵੇਜ਼ਨ ਐਕਚੁਅਲੀ ਸ਼ੁਰੂ ਹੋਇਆ, ਕੁਝ ਘੰਟਿਆਂ ਦੇ ਵਿੱਚ ਹੀ ਸਿਚੁਏਸ਼ਨ ਇੰਨੀ ਵੱਧ ਗਈ। ਵਾਟ ਕੈਨ ਵੀ ਐਕਸਪੈਕਟ, ਕਿ ਇਹਦੀ ਟਾਈਮਲਾਈਨ ਅਸੀਂ ਕੀ ਐਕਸਪੈਕਟ ਕਰ ਸਕਦੇ, ਕਿੰਨੀ ਦੇਰ ਚੱਲੂਗੀ ਤੁਹਾਡੇ ਖਿਆਲ 'ਚ? ਅਸ਼ਮਿਤਾ ਜੀ, ਵੀ ਕਾਂਟ ਐਕਸਪੈਕਟ ਐਨੀਥਿੰਗ। ਅਸੀਂ ਕੁਝ ਕਹਿ ਸਕਦੇ ਹਾਂ, ਅਸੀਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ। ਜੇ ਤੁਸੀਂ ਐਕਸਪੀਰੀਅੰਸ ਦੇਖੋ, ਸਿਮਿਲਰ ਥਿੰਗ ਵਾਸ ਹੈਪਨ ਵਿਦ ਜਾਰਜੀਆ। ਮੈਨੂੰ ਯਾਦ ਹੈ ਉਹਨਾਂ ਦਿਨਾਂ 'ਚ ਮੈਂ ਤਬਲੀਸੀ ਹੁੰਦਾ ਸੀ। ਸੋ ਦੇ ਕੇਮ ਅਪ ਟੂ
port, Georgian port, and they have captured that port, and they have captured some cities. Similar thing they have done it right now here. So basically ਕੀ ਹੋ ਰਿਹਾ ਹੈ ਕਿ Russians has experience to capture the cities, and then they may leave it as it is, or they may still go ahead. Manu ਜਿਹੜਾ ਮੈਨੂੰ ਅੰਦਾਜ਼ਾ ਲੱਗਦਾ ਹੈ Ukraine is a very important part for Russia, and they really, because they are talking about NATO, they are talking about West Europe, so Putin is not interested to leave Ukraine in any way. So ਮੈਨੂੰ ਇਹ ਲੱਗਦਾ ਹੈ ਕਿ ਜੇ ਜਿਸ ਤਰ੍ਹਾਂ ਇਨਵੇਜਨ ਕੀਤਾ ਹੈ ਉਹ ਜਿਸ ਤਰ੍ਹਾਂ aggressively he is doing it, he will go till end. Gurcharan Singh ji, you said something really interesting कि जिन्नी aggressive तरीके नाल वो जा रहा है, he'll go till the end. But what is the end? Who's to say कि जिस तेज़ी ते intensity दे नाल पुतिन ने ये invasion शुरू किया है कि वो सिर्फ यूक्रेन दे नाल सहमति रखूगा? What is stopping him from continuing further? जिस इन unstable तरीके दे नाल इन्हां दी speech कल सुनने नूं मिली President Putin दी इस invasion नूं लैके, it seems that this is a man who has nothing to lose. Nuclear warfare भी threaten किया गया, in so many words. So, who's to say कि Ukraine तक ही गल ए वधूगी? Even if Ukraine surrenders, who's to say that Putin उस चीज़ दे नाल satisfied होएगा, अगे नहीं वधूगा? ਉਹ ਸਾਡੇ ਅਮਰੀਕਨ ਜਨਰਲ ਲੈਫਟੀਨੈਂਟ ਜਨਰਲ ਵਾਸ ਟਾਕਿੰਗ, ਉਹਨੇ ਕਿਹਾ ਬੰਦਾ ਸ਼ੈਤਾਨ ਹੈ, ਐਂਡ ਸ਼ੈਤਾਨ ਬੰਦੇ ਦਾ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ ਕਿ ਇਹ ਕਿੱਥੇ ਤੱਕ ਪਹੁੰਚੇਗਾ. he is looking for, but ਇੰਨਾ ਜ਼ਰੂਰ ਹੈ ਕਿ ਇਹ ਜਿਹੜੇ ਰਸ਼ੀਅਨ ਨੇ ਉਹ bodies ਨਹੀਂ ਦੇਖਣਾ ਚਾਹੁੰਦੇ. they don't want to see their youth to be packed in a body, dead body, and to see them. ਤੇ ਜਿਹੜੇ ਲੋਕਲ ਲੋਕ ਨੇ ਉੱਥੇ ਦੇ ਉਹ ਸੋਸਾਇਟੀ ਜਿਹੜੀਆਂ ਨੇ ਉਹ ਸ਼ੋਰ ਪਾ ਰਹੀਆਂ ਨੇ ਉੱਥੇ. he is not even listening them. ਹੁਣੇ ਮੈਂ ਯੂਕਰੇਨ ਗੱਲ ਕੀਤੀ, ਫਿਰ ਰਸ਼ੀਆ ਦੇ ਵਿੱਚ ਵੀ ਗੱਲ ਹੋਈ. basically Russians are talking to their government, but they are very scared. ਉੱਥੇ ਕੀ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਮਾਰਸ਼ਲ ਲਾ ਉੱਥੇ ਵੀ ਲੱਗਿਆ ਹੋਇਆ ਹੈ. nobody can talk. whoever will say something, he will be behind the bar or he will be killed. so ਇਸ ਵੇਲੇ ਸਿਚੁਏਸ਼ਨ ਇੰਨੀ ਡਾਈਸੀ ਹੈ ਕਿ ਕੁਝ ਕਿਹਾ ਨਹੀਂ ਜਾ ਸਕਦਾ. so we can only predict that, and we will more interested that the NATO should come and help the Ukrainian as soon as possible. It's very hard to predict, and I think NATO ਦੀ ਇੱਥੇ ਜੋ ਕੀ ਇੱਕ ਰੋਲ ਹੈਗਾ ਉਹਨਾਂ ਦਾ, ਇੰਨਾ ਇੰਪੋਰਟੈਂਟ ਇੱਕ ਰੋਲ ਹੈਗਾ. ਅਸੀਂ ਵੇਟ ਕਰ ਰਹੇ ਹਾਂ ਸੁਣਨ ਲਈ ਲੀਡਰਸ਼ਿਪ ਵੱਲੋਂ ਕਿ ਇਹ ਰੋਲ ਕਿਸ ਤਰ੍ਹਾਂ ਨਿਭਾਇਆ ਜਾਊਗਾ. I have more questions about this, ਖਾਸ ਕਰਕੇ ਜੋ ਗਰਾਊਂਡ ਲੈਵਲ ਤੇ ਰਿਐਲਿਟੀ ਹੈ ਉਨ ਲੋਕਾਂ ਦੇ ਵਿੱਚ, ਰਸ਼ੀਅਨਸ ਐਂਡ ਯੂਕਰੇਨੀਅਨਸ, ਜਿਨ੍ਹਾਂ ਨੂੰ ਇੱਕ ਦੂਜੇ ਦੇ ਖਿਲਾਫ ਇਹ ਵਾਰ ਲੜਨੀ ਪੈ ਰਹੀ ਹੈ. So I'm going to ask you about that because once again ਤੁਹਾਡਾ on the ground experience ਰਿਹਾ ਹੈ ਇਹ ਦੋਨੋਂ ਮੁਲਕਾਂ ਦੇ ਲੋਕਾਂ ਦੇ ਨਾਲ. ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਗੁਰਚਰਨ ਸਿੰਘ ਜੀ. ਵਿਊਅਰਸ ਤੁਸੀਂ ਵੀ ਜੁੜੇ ਰਹੋ. ਬ੍ਰੇਕ ਤੋਂ ਬਾਅਦ ਇਸ ਡਿਵੈਲਪਿੰਗ ਸਟੋਰੀ ਦੀ ਗੱਲ ਕਰਾਂਗੀ ਕਿ ਕਿਸ ਤਰ੍ਹਾਂ ਗਰਾਊਂਡ ਰਿਐਲਿਟੀ ਇਸ ਵੇਲੇ ਸ਼ੇਪ ਹੋ ਰਹੀ ਹੈ ਉਨ ਯੂਕਰੇਨੀਅਨਸ ਲਈ, ਉਨ ਰਸ਼ੀਅਨਸ ਲਈ, ਜਿਨ੍ਹਾਂ ਦੇ ਮੈਂਬਰਸ ਇਸ ਵੇਲੇ ਇੱਕ ਵਾਰ ਦੇ ਵਿੱਚ ਇੰਗੇਜਡ ਹਨ. ਬ੍ਰੇਕ ਤੋਂ ਬਾਅਦ ਮਿਲਦੇ ਹਾਂ. ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ. ਅੱਜ ਪੂਰੀ ਦੁਨੀਆ ਦੀ ਨਜ਼ਰਾਂ ਯੂਕਰੇਨ ਤੇ ਰਸ਼ੀਆ ਵੱਲ ਤੁਸੀਂ ਕਹਿ ਲਓ ਬਹੁਤ ਹੀ ਡੈਸਪਰੇਟ ਤਰੀਕੇ ਨਾਲ ਮੁੜੀਆਂ ਹੋਈਆਂ. ਕਿਸ ਤਰ੍ਹਾਂ ਇਹ ਸਿਚੁਏਸ਼ਨ ਅੱਗੇ ਵਧੂਗੀ, ਇਹਦਾ ਲੌਂਗ ਟਰਮ ਤੇ ਗਲੋਬਲ ਕੀ ਇੰਪੈਕਟ ਅਸੀਂ ਐਕਸਪੈਕਟ ਕਰ ਸਕਦੇ ਹਾਂ. ਬਟ ਉਸ ਤੋਂ ਪਹਿਲੇ, ਬਿਕਾਜ਼ ਨੋ ਡਾਊਟ ਇਹ ਜੋ ਕੌਨਫਲਿਕਟ ਹੈਗੀ, ਇਹ ਜੋ ਇਨਵੇਜ਼ਨ ਹੈ, ਭਾਵੇਂ ਇਸ ਵੇਲੇ ਸਿਰਫ ਯੂਕਰੇਨ ਦੇ ਲੋਕਾਂ ਨੂੰ ਤੇ ਯੂਕਰੇਨ ਦੇ ਬਾਰਡਰਾਂ ਦੇ ਵਿੱਚ ਮਹਿਸੂਸ ਹੋ ਰਿਹਾ ਹੈ, ਨੋ ਡਾਊਟ ਇਹਦਾ ਇੰਪੈਕਟ
USA ਤੱਕ ਵੀ ਪਹੁੰਚੂਗਾ, ਸ਼ਾਇਦ ਆਲਰੇਡੀ ਪਹੁੰਚ ਚੁੱਕਿਆ ਹੈ। ਇਨ ਚੀਜ਼ਾਂ ਬਾਰੇ ਗੱਲ ਕਰਨ ਲਈ ਸਾਡੇ ਨਾਲ ਜੁੜੇ ਹਨ ਗੁਰਚਰਨ ਸਿੰਘ ਜੀ। ਗੁਰਚਰਨ ਸਿੰਘ ਜੀ, ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਵਾਗਤ ਕਰਦੇ ਹਾਂ। ਵਾਸ਼ਿੰਗਟਨ DC ਤੋਂ ਤੁਸੀਂ ਸਾਡੇ ਨਾਲ ਜੁੜ ਰਹੇ ਹੋ, ਭਾਵੇਂ ਤੁਹਾਡੀ ਕਰੰਟ ਅਸੀਂ ਕਹਿ ਸਕਦੇ ਹਾਂ ਕਰੰਟ ਰੋਲ ਇਜ਼ ਫਾਊਂਡਰ ਐਂਡ CEO ਆਫ WAH ਗਲੋਬਲ ਲੋਜਿਸਟਿਕਸ। ਤੁਹਾਨੂੰ ਪਿਆਰ ਦੇ ਨਾਲ ਲੋਕੀ ਗੁਰਚਰਨ ਸਿੰਘ ਵਰਲਡ ਬੈਂਕ ਦੇ ਨਾਂ ਦੇ ਨਾਲ ਜਾਣਦੇ ਆ ਬਿਕਾਜ਼ ਆਫ ਯੂਰ tenure at the World Bank, ਜੋ ਕਿ ਡਿਵੈਲਪਿੰਗ ਮੁਲਕਾਂ ਦੇ ਵਿੱਚ ਜਾ ਕੇ economic assistance provide ਕਰਦਾ ਹੈ। ਸੋ ਤੁਹਾਡਾ ਜੋ ਟਾਈਮ ਯੂਕਰੇਨ, ਰਸ਼ੀਆ ਇਨ ਮੁਲਕਾਂ ਦੇ ਵਿੱਚ ਰਿਹਾ ਹੈ, ਤੁਸੀਂ ਕੀ ਨੋਟ ਕੀਤਾ ਪੋਪੂਲੇਸ਼ਨ ਬਾਰੇ, ਲੋਕਾਂ ਬਾਰੇ? ਆਮ ਲੋਕੀ ਇਨ ਮੁਲਕਾਂ ਦੇ ਵਿੱਚ ਕੀ ਇੱਕ ਦੂਜੇ ਦੇ ਨਾਲ ਨਫ਼ਰਤ ਕਰਦੇ ਹੈ? ਆਈ ਮੀਨ ਇਜ਼ ਇਟ ਦ ਕਾਈਂਡ ਆਫ ਇਹੋ ਜਿਹਾ ਡਾਇਨਾਮਿਕ ਹੈਗਾ ਜਿੱਦਾਂ ਅਸੀਂ ਅਗਰ ਕੰਪੇਅਰ ਕਰਨਾ ਹੋਏ ਇੰਡੀਆ ਪਾਕਿਸਤਾਨ ਦੇ ਵਿੱਚ ਵੇਖਦੇ ਹਾਂ, ਜਾਂ ਇਜ਼ ਇਟ ਮੋਰ ਸਿਮਿਲਰ ਟੂ ਕੈਨੇਡਾ ਅਮਰੀਕਾ ਡਾਇਨਾਮਿਕ? ਯੂਕਰੇਨੀਅਨਸ ਔਰ ਰਸ਼ੀਅਨਸ, ਆਮ ਲੋਕ ਇੱਕ ਦੂਜੇ ਬਾਰੇ ਕਿਸ ਤਰ੍ਹਾਂ ਮਹਿਸੂਸ ਕਰਦੇ ਆ? ਮੈਂ ਪਾਕਿਸਤਾਨ ਇੰਡੀਆ ਦੀ ਗੱਲ ਕਰਾਂਗਾ ਤੇ ਬਿਲਕੁਲ ਠੀਕ ਹੈ, ਪੀਪਲ ਆਰ ਈਚ ਅਦਰ, ਦੇ ਲਵ ਈਚ ਅਦਰ। ਬਟ ਹੁਣ ਇੱਕ ਕੁਝ ਚਿਰ ਪਹਿਲੇ ਆਈ ਕੈਨ ਸੇ ਅਬਾਊਟ ਵੈਨ ਵੀ ਵਰ ਦੇਅਰ 1997 ਤੋਂ ਲੈ ਕੇ 2010 ਤੱਕ ਆਈ ਬੀਨ ਵਰਕਿੰਗ ਇਨ ਈਚ ਐਂਡ ਐਵਰੀ ਕੰਟਰੀ, 2013 ਤੱਕ। ਫਿਰ ਪੁਟਿਨ ਦੇ ਆਉਣ ਦੇ ਬਾਅਦ ਪੁਟਿਨ ਹੈਜ਼ ਟਰਾਈਡ ਟੂ, ਪੁਟਿਨ ਦਾ ਮੇਨ ਕੰਮ ਹੈਗਾ, ਹੀ ਇਜ਼ ਟਰਾਈਂਗ ਟੂ ਪੁੱਟ, he wanted to re-establish USSR once again. He wanted to create his own empire, which is creating a lot of problems. ਹੁਣ ਨਾਲ ਹੀ ਕੰਟਰੀ ਹੈ ਲੈਟਵੀਆ। I still remember, ਮੈਂ ਰਸ਼ੀਅਨ ਜਾਣਦਾ ਵਾਂ, ਤੇ ਜਦ ਮੈਂ ਰਸ਼ੀਅਨ ਬੋਲਦਾ, ਕਿਉਂਕਿ ਸਾਨੂੰ ਤਾਂ ਰਸ਼ੀਅਨ ਆਉਂਦੀ ਹੈ, ਉਹ ਕਹਿੰਦੇ ਜੀ ਤੁਸੀਂ ਲੈਟਵੀਅਨ ਬੋਲੋ। ਯੂਕਰੇਨ ਤੇ ਜਾਓ ਤਾਂ ਕਹਿੰਦੇ ਯੂਕਰੇਨੀਅਨ ਬੋਲੋ। We can't learn these languages. So now you have to understand ਕਿ ਲੈਂਗੁਏਜ ਦੀ ਵੱਡੀ ਗੱਲ ਹੋ ਰਹੀ ਸੀ। ਲੈਟਵੀਆ ਦੇ ਲੋਕ they start hating Russian because they were creating problem. Georgia ਦੇ ਵਿੱਚ they start hating Russian because Russian start capturing something. Moldova ਨਾਲ ਕੰਟਰੀ ਯੂਕਰੇਨ ਦੇ, ਉਹ ਉਸ ਨੂੰ ਹੀ ਥੋੜਾ ਜਿਹਾ ਪਾਰਟ ਉਹਨਾਂ ਨੇ ਰਸ਼ੀਆ ਨੇ ਕੈਪਚਰ ਕੀਤਾ ਹੋਇਆ। Now they are capturing Ukraine also. So Ukraine was initially they were talking, everybody was very happy to speak in Russian. ਹੁਣ ਕੀ ਹੋਇਆ ਕਿ ਉਹ ਰਸ਼ੀਅਨ, ਜਦ ਤੁਸੀਂ ਕਹਿੰਦੇ ਹੋ ਕਿ ਆਪਸ ਦੀ ਗੱਲ ਕਰਦੇ ਹਾਂ, ਤੇ ਹੁਣ ਆਪਸ ਇਹਨਾਂ ਦੀ ਮੈਰਿਜਸ ਹੋਈਆਂ ਪਈਆਂ ਨੇ। ਕਿਸੇ ਦੇ ਹਸਬੈਂਡ ਰਸ਼ੀਅਨ ਹੈਗਾ, ਕਿਸੇ ਦੀ ਵਾਈਫ ਯੂਕਰੇਨੀਅਨ ਹੈਗੀ ਹੈ। ਦਿਸ ਇਜ਼ ਵਾਟ ਦੇ ਆਰ ਡੂਇੰਗ। ਬਟ ਆਲ ਆਫ ਸਡਨ ਇੱਕ ਦਰਾਰ ਜੀ ਪੈ ਗਈ। ਉਹ ਦਰਾਰ ਜੀ ਹੁਣ ਬਹੁਤ ਵੱਡੀ ਹੋ ਗਈ ਹੈ, ਐਂਡ ਗॉड ਨੋਜ਼ ਵਾਟ ਇਜ਼ ਗੋਇੰਗ ਟੂ ਹੈਪਨ। ਇਹ ਦਰਾਰ ਹੁਣ ਇੱਕ ਐਸਕੇਲੇਟਿੰਗ ਮਿਲਟਰੀ ਕੌਨਫਲਿਕਟ ਬਣ ਚੁੱਕੀ ਹੈ, ਜਿੱਥੇ ਪਹਿਲੇ ਸ਼ਾਇਦ ਕਿਸੇ ਨੂੰ ਉਮੀਦ ਨਹੀਂ ਸੀ ਕਿ ਇੰਨੇ ਵੱਡੇ ਲੈਵਲ 'ਤੇ ਕੌਨਫਲਿਕਟ ਵੇਖਣ ਨੂੰ ਮਿਲੂਗੀ। ਓਵਰਨਾਈਟ ਹੀ ਲੱਗਦਾ ਹੈ ਕਿ ਯੂਕਰੇਨ ਦੇ ਲੋਕੀ ਆਪ ਦੇ ਤਿਆਰੀਆਂ ਕਰ ਰਹੇ ਆ ਯੂਕਰੇਨ ਨੂੰ ਛੱਡਣ ਦੀ, ਆਪਣੇ ਪਰਿਵਾਰਾਂ ਨੂੰ ਪ੍ਰੋਟੈਕਟ ਕਰਨ ਦੀ, ਆਪਣੇ ਪੈਸਿਆਂ ਨੂੰ ਬੈਂਕਾਂ ਤੋਂ ਕੱਢਣ ਦੀ। ਬਟ ਇਹ ਜੋ ਚੀਜ਼ਾਂ ਹੈਗੀਆਂ, ਇਹਦਾ ਇਕਨੋਮਿਕ ਇੰਪੈਕਟ ਰਸ਼ੀਆ ਦੇ ਵਿੱਚ ਵੀ ਮਹਿਸੂਸ ਹੋ ਰਿਹਾ ਹੈ। ਇਨਫੈਕਟ ਰਸ਼ੀਆ ਦੇ ਵਿੱਚ ਲੋਕੀ ਸੇਮ ਥਿੰਗ ਬੈਂਕਸ 'ਚ ਜਾ ਕੇ ਡਾਲਰਸ ਕੱਢਣ ਦੀ ਕੋਸ਼ਿਸ਼ ਕਰ ਰਹੇ ਹੈ। ਡਾਲਰਸ ਮੁੱਕ ਗਏ ਹੈ ਰਸ਼ੀਆ ਦੇ ਵਿੱਚ। ਇਕਨੋਮਿਕ ਸੈਂਕਸ਼ਨਸ ਜਾਂ ਦੀ ਬਾਰ-ਬਾਰ ਗੱਲ ਹੋ ਰਹੀ ਹੈ, ਸ਼ਾਇਦ ਉਹ ਪੂਰੀ ਤਰ੍ਹਾਂ ਹਾਲੇ ਨਹੀਂ ਇੰਪਲੀਮੈਂਟ ਹੋਏ, ਬਟ ਜੋ ਇਕਨੋਮਿਕ ਰੀਪਰਕਸ਼ਨਸ ਹਨ, ਪੂਰੀ ਦੁਨੀਆ ਜਿਸ ਤਰ੍ਹਾਂ ਦੀ ਡਿਟਰੈਂਸ ਕੋਸ਼ਿਸ਼ ਕਰ ਰਹੀ ਹੈ, ਉਹਦੇ ਅਸਰ ਵੇਖਣ ਨੂੰ ਮਿਲ ਰਿਹਾ ਹੈ। ਕੀ ਇਹ ਜੋ ਅਸੀਂ ਕਹਿ ਸਕਦੇ ਹਾਂ ਇਕੋਨਮੀ ਅਤੇ ਇਕਨੋਮਿਕਸ ਨਾਲ ਜੁੜੇ ਹੋਏ, ਫਾਈਨੈਂਸ਼ੀਅਲ ਸੈਕਟਰ ਦੇ ਨਾਲ ਜੁੜੇ ਹੋਏ ਡਿਟਰੈਂਸਿਸ ਹੈਗੀਆਂ, ਰੁਕਾਵਟਾਂ ਹੈਗੀਆਂ, ਆਮ ਰਸ਼ੀਅਨ ਲੋਕਾਂ ਨੂੰ ਇਸ ਕੌਨਫਲਿਕਟ ਦੇ ਹੋਰ ਖਿਲਾਫ ਕਰ ਸਕਦੀਆਂ? I mean, some of the reporting we're hearing also says that ਪ੍ਰੈਜ਼ੀਡੈਂਟ ਪੁਟਿਨ ਦੇ ਜੋ ਨਾਲ ਦੇ ਜੁੜੇ ਹੋਏ ਬਹੁਤ ਕਲੋਜ਼ ਐਡਵਾਈਜ਼ਰਸ, ਬਿਜ਼ਨਸਮੈਨ, ਉਹਦੇ ਪਰਿਵਾਰ ਨੂੰ ਵੀ ਉਹਨਾਂ ਦੇ ਬੈਂਕ ਅਕਾਊਂਟਸ ਫਰੀਜ਼ ਕੀਤੇ ਜਾ ਰਹੇ ਹੈ। ਗਲੋਬਲ ਤੌਰ 'ਤੇ ਉਹਨਾਂ ਨੂੰ ਇੱਕ ਕਿਸਮ ਦੀ ਫਾਈਨੈਂਸ਼ੀਅਲ ਆਈਸੋਲੇਸ਼ਨ ਕੀਤੀ ਜਾ ਰਹੀ ਹੈ। ਇਹਦਾ ਕੀ ਅਸਰ ਹੋਏਗਾ ਰਸ਼ੀਅਨ ਪਾਪੂਲੇਸ਼ਨ 'ਤੇ, ਰਸ਼ੀਅਨ ਓਲੀਗਾਰਕੀ 'ਤੇ ਇਸ ਇਨਵੇਜ਼ਨ ਨੂੰ ਲੈ ਕੇ? ਪਹਿਲੇ ਤੇ ਇੱਕ ਚੀਜ਼ ਮੈਂ ਅੱਗੇ ਕਹੀ ਸੀ ਕਿ ਪੁਟਿਨ ਇਜ਼ ਗੈਟਿੰਗ ਵੈਰੀ ਅਗਰੈਸਿਵ, ਐਂਡ ਉਹ ਕੁਛ ਨਹੀਂ ਸੋਚ ਰਿਹਾ ਕਿ ਹੋਏਗਾ ਕੀ। ਹੀ ਇਨ ਟਰਮਸ ਆਫ ਫਾਈਨੈਂਸ਼ੀਅਲ, ਦੇਖੋ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਜਸਟ ਹੈਜ਼ ਟੋਲਡ, ਉਹ VTB ਬੈਂਕ ਉਹਨਾਂ ਦੇ ਸਾਰੇ ਐਸੈਟਸ
VTB bank is the largest bank of Russia. अमेरिका के प्रेसिडेंट ने बाइडन होने कहता है, प्राइम मिनिस्टर बोरिस ने कहता है ब्रिटिश ने, they are freezing their all assets. It's $1 trillion bank which they are going to freeze their assets. Now they are giving gas to European Union. Whole European Union is getting together. वो सारे सैंक्शन लगा रहे हैं से ਜਿਹੜੀ रशियन खुद ने वो कितने बाहर नहीं जा सकेंगे. रशियन public cannot even come out because all countries are just Europe which निकल ही सकेंगे. Europe will not allow them. Europe is telling clearly they are not going to give them any job. They are going to create big fuss for these problems. So होएगा कि sanctions ऐसे हो जाएंगे कि Russia will come cripple down its total economy. और मनु फिर याद आ गया कि 1997-96 जब मैं गया सी रशिया का यह हाल सी. For the last 20-30 years they made something and once again they will lose. जी गुरचरण सिंह जी, this seems like काफ़ी ਵੱਡੀ ਇੱਕ ਰੁਕਾਵਟ ਹੈਗੀ ਜਿਹਦਾ ਇੰਪੈਕਟ ਸ਼ਾਇਦ ਅੱਜ ਕੱਲ੍ਹ ਦੇ ਵਿੱਚ ਨਾ ਮਹਿਸੂਸ ਹੋਏ ਬਟ ਸਰਟਨਲੀ ਲੌਂਗ ਟਰਮ ਜ਼ਰੂਰ ਮਹਿਸੂਸ ਹੋਏਗਾ. ਇੱਥੇ ਹੀ ਰੋਕਣ ਦੀ ਜਾਂ ਇਹਨੂੰ ਰਿਜ਼ੋਲਵ ਕਰਨ ਲਈ ਕੀ ਕੁਝ ਹੋਰ ਡਿਟਰੈਂਸਿਸ ਇਸਤੇਮਾਲ ਕੀਤੀਆਂ ਜਾ ਸਕਦੀਆਂ ਇਸ ਟਾਈਮ 'ਤੇ? ਸੀ ਜੇ ਤੁਸੀਂ ਡਿਪਲੋਮੈਟਿਕਲੀ ਦੇਖੋ ਜਾਂ ਇਨ ਜਨਰਲ ਦੇਖੋ ਤੇ ਜਾਂ ਮੈਕਸਿਮਮ ਸੈਂਕਸ਼ਨਸ ਤੁਸੀਂ ਲਗਾ ਸਕਦੇ ਹੋ. ਯੂ ਕੈਨ ਡੂ ਆਲ ਦ ਫਾਈਨੈਂਸ਼ੀਅਲ ਸੈਂਕਸ਼ਨ which President Biden has did it, Boris Yeltsin has done it, everybody is doing it. But ਜਿਹੜਾ ਹੁਣ ਇੱਕਦਮ right now the situation is military situation. ਉਸ ਨੂੰ ਡੀਮਿਲਿਟਰਾਈਜ਼ ਕਰਨ ਵਾਸਤੇ ਕੀ ਕਰ ਸਕਦੇ ਹਾਂ ਅਸੀਂ ਉਹਨੂੰ ਦੇਖਣਾ ਹੈ. See these financial impact will take time as you said yourself. It will take a month, a couple of months, few months to get impact to each and every citizen of Russia. Right now ਜਿਹੜਾ ਹੈਗਾ ਇਸ ਵੇਲੇ ਜਿਹੜਾ ਕਿ ਤੁਸੀਂ ਦੇਖਿਆ even President Zelensky of Ukraine said very clearly ਉਹ ਵਿਚਾਰਾ ਰਸ਼ੀਅਨ ਵਿੱਚ ਬੋਲਿਆ. They don't speak in Russian but he spoke in Russian. उन्हें रिक्वेस्ट की थी कि ना करो because but it is going in now. मेरी तो यही रिक्वेस्ट होएगी, I mean that NATO has to come out and they have to help Ukrainians to stop military action of Russia. How they can do it, that is one thing. Singh ji, जी this is that is my next question, right? NATO ਦੇ ਰਿਸਪੌਂਸ ਨੂੰ ਲੈ ਕੇ ਐਂਡ ਖਾਸ ਕਰਕੇ ਯੂਨਾਈਟਿਡ ਸਟੇਟਸ ਦੇ ਵਿੱਚ ਇਹ ਬਹੁਤ ਇੱਕ ਕੰਟਰੋਵਰਸ਼ੀਅਲ ਮਸਲਾ ਇੱਥੇ ਖੜਾ ਹੋ ਜਾਂਦਾ ਹੈ ਕਿ US ਮਿਲਟਰੀ US ਟਰੂਪਸ ਦੀ ਕਿੰਨੀ ਕੁ ਇਨਵੋਲਵਮੈਂਟ ਹੋਣੀ ਚਾਹੀਦੀ, ਜਿੱਦਾਂ ਅਸੀਂ ਕਹਿੰਦੇ ਬੂਟਸ ਔਨ ਦ ਗਰਾਊਂਡ. ਜਦੋਂ ਇਹ ਕੌਨਫਲਿਕਟ ਲੱਗ ਵੀ ਰਿਹਾ ਸੀ, ਹੋਰ ਵੱਧ ਰਹੀ ਸੀ, ਤਦ ਵੀ ਅਮਰੀਕਨ ਟਰੂਪਸ ਯੂਕਰੇਨ 'ਚ ਨਹੀਂ ਪਹੁੰਚੇ. ਆਫਕੋਰਸ ਯੂਕਰੇਨ ਇਜ਼ ਨਾਟ ਅ ਮੈਂਬਰ ਆਫ ਨੇਟੋ. ਉਹ ਨੇਬਰਿੰਗ ਕੰਟਰੀ ਪੋਲੈਂਡ ਵਿੱਚ ਇਸ ਵੇਲੇ ਸਟੇਸ਼ਨ ਹਨ. ਬਟ ਅਗਰ ਅਸੀਂ ਮਿਲਟਰੀ ਐਸਕੇਲੇਸ਼ਨ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜਿੱਥੇ ਅਮਰੀਕਨ ਸਰਵਿਸ ਮੈਂਬਰਸ ਇਨਵੋਲਵ ਹੁੰਦੇ ਹੈ, ਅਮਰੀਕਾ ਜੋ ਕਿ ਇਸ ਹੀ ਸਾਲ ਕੁਝ ਮਹੀਨਿਆਂ ਪਹਿਲੇ ਹੀ ਇੱਕ 20 ਸਾਲ ਦੀ ਵਾਰ ਤੋਂ ਪੂਰੀ ਤਰ੍ਹਾਂ ਐਗਜ਼ਿਟ ਕੀਤਾ, ਆਮ ਟਾਕਿੰਗ ਅਬਾਊਟ ਅਫਗਾਨਿਸਤਾਨ ਆਫ ਕੋਰਸ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇੱਕਦਮ ਐਂਟਰੀ ਕਰਨਾ ਅਮਰੀਕਨ ਪਬਲਿਕ ਦਾ ਉਹਦਾ ਕੀ ਰਿਸਪੌਂਸ ਹੋਏਗਾ? ਇਸ ਸਾਲ ਮਿਡ ਟਰਮ ਇਲੈਕਸ਼ਨਸ ਹੋ ਰਹੇ ਹੈ, ਉਹਨਾਂ 'ਤੇ ਕੀ ਅਸਰ ਹੋਏਗਾ? ਇਫ ਵੀ ਇਵਨ ਇਗਨੋਰ ਆਲ ਆਫ ਦੈਟ, ਰਾਈਟ, ਨੇਟੋ ਦਾ ਤੁਸੀਂ ਕਹਿ ਰਹੇ ਹੋ ਕਿ ਜਲਦ ਤੋਂ ਜਲਦ ਸਾਨੂੰ ਇੱਕ ਮਿਲਟਰੀ ਰਿਸਪੌਂਸ ਐਕਸਪੈਕਟ ਕਰਨਾ ਚਾਹੀਦਾ ਜਾਂ ਆਈਡੀਅਲੀ ਹੋਣਾ ਚਾਹੀਦਾ. ਵਿਲ ਨੇਟੋ ਰਿਸਪੌਂਡ ਇਨ ਦੈਟ ਵੇ? ਜੋ ਨੇਟੋ ਦੇ ਮੈਂਬਰਸ ਹਨ, ਭਾਵੇਂ ਉਹ ਜਰਮਨੀ ਹੋਏ ਜਾਂ ਬਾਕੀ ਯੂਰਪੀਅਨ ਮੁਲਕਾਂ ਦੀ ਅਸੀਂ ਗੱਲ ਕਰਦੇ ਹਾਂ, ਇੰਗਲੈਂਡ ਹੋਏ, ਇਹਨਾਂ ਤੋਂ ਅਸੀਂ ਇਹ ਚੀਜ਼ ਇੱਕ ਸਵਿਫਟ ਅਤੇ ਸਟਰੋਂਗ ਤਰੀਕੇ ਨਾਲ ਵੇਖ ਸਕਦੇ ਹਾਂ, or you think that NATO will take longer to respond? See, you understand yourself, Ukraine is not the part of NATO. So under Article 5 ਜਿਹੜਾ ਕਹਿੰਦਾ ਹੈਗਾ ਕਿ if a war on one country of NATO country, then it is war on all the countries. ਹੁਣ ਕੀ ਹੈ ਕਿ Ukraine is not the part of NATO. Next door ਹੈਗਾ Poland, next door ਹੈਗਾ Hungary. If in case anything happen to them and they start saying, look, ਸਾਨੂੰ ਇਫੈਕਟ ਪੈ ਰਿਹਾ and ਅਸੀਂ ਵਾਰ ਜ਼ੋਨ ਜਾਣਾ ਹੈ,
suppose tomorrow, if one missile goes to Poland, then it is immediately NATO's job Absolutely. to To then respond, they are bilkul. answerable. They are answerable. Article 5 says an attack on one member is an attack on all members. Yes. So maybe that part NATO is looking at. क्योंकि NATO clearly कह रहा है कि this it is not our part, still our member. Once they become member, then they are. That's what he doesn't want to do it. Yeah. Putin Well, it doesn't seems want to look at जो leverage ਸੀਗੀ President Putin ਕੋਲ ਜੋ leverage ਉਹ ਰੱਖ ਰਹੇ ਸੀ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇੰਨੇ ਲੱਖਾਂ ਦੀ ਤਾਦਾਦ ਟਰੂਪਸ ਨੂੰ ਇਕੱਠੇ ਕਰ ਰਹੇ ਸੀ ਉਹ ਇੱਕ leverage ਦੀ ਤੌਰ ਤੇ ਸ਼ਾਇਦ ਉਹਨਾਂ ਲਈ ਇੱਕ negotiating tactic ਸੀਗਾ ਉਹ leverage ਤਾਂ ਹੁਣ ख़त्म हो गई है बिकॉज ट्रूप्स ने ऑलरेडी इन्वेजन शुरू करता है सो ये जो नेटो का मसला है यूक्रेन की मैंबरशिप नूं लैके you know at this point it seems why wouldn't Ukraine become a member of NATO जिन्नी desperate उन्हां दी situation minute by minute हो रही है you know you talked about this response, this military action ਇਹਦੇ ਬਾਰੇ ਮੈਂ ਹੋਰ ਥੋੜੀ ਜੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਆ ਖਾਸ ਕਰਕੇ ਜਿੱਥੇ ਇੱਕ ਗਲੋਬਲ ਵਾਰਫੇਅਰ ਦੀ ਗੱਲ ਆਉਂਦੀ ਹੈ ਇਨ ਚੀਜ਼ਾਂ ਨੂੰ ਲੈ ਕੇ ਵੀ ਕਾਫੀ ਸਵਾਲ ਉੱਠ ਰਹੇ ਹੈ ਕਾਫੀ ਐਕਸਪਰਟਸ ਇਸ ਚੀਜ਼ ਤੇ ਕਮੈਂਟ ਕਰ ਰਹੇ ਮੈਂ ਤੁਹਾਡੇ ਵੀ ਵਿਚਾਰ ਲੈਣਾ ਚਾਹਾਂਗੀ ਇੱਕ ਹੋਰ ਛੋਟੇ ਜਿਹੇ ਬ੍ਰੇਕ ਲਈ ਸਾਨੂੰ ਇੱਥੇ ਰੁਕਣਾ ਪੈ ਰਿਹਾ ਗੁਰਚਰਨ ਸਿੰਘ ਜੀ ਵਿਊਅਰਸ ਇਸ ਤਰ੍ਹਾਂ ਜੁੜੇ ਰਹੋ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਬਾਅਦ ब्रेक तो बाद एक बार फिर सारे ਨੂੰ स्वागत करते हैं ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅੱਜ ਅਸੀਂ ਇੱਕ ਇਹੋ ਜਿਹੇ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਜੋ ਸ਼ਾਇਦ ਇੱਕ ਸ਼ੁਰੂਆਤ ਹੋਏ ਇੱਕ ਗਲੋਬਲ ਵਾਰ ਦੀ ਇੱਕ ਗਲੋਬਲ ਮਿਲਟਰੀ ਕਨਫਲਿਕਟ ਦੀ ਵਰਸਟ ਕੇਸ ਸਿਨੈਰੀਓ ਨਿਊਕਲੀਅਰ ਵਾਰ ਵੀ ਸ਼ੁਰੂ ਕੀਤੀ ਜਾ ਸਕਦੀ ਹੈ ਜਿਸ ਤਰ੍ਹਾਂ ਪ੍ਰੈਜ਼ੀਡੈਂਟ ਪੁਟਿਨ ਦੀ ਤੁਸੀਂ ਕਹਿ ਲਓ ਇੱਕ ਥ੍ਰੈਟ ਸੀਗੀ ਉਹਨਾਂ ਦੇ ਕੱਲ੍ਹ ਦੀ ਸਪੀਚ ਦੇ ਵਿੱਚ ਯੂਕਰੇਨ ਦਾ ਇਨਵੇਜ਼ਨ ਰਸ਼ੀਅਨ ਫੋਰਸਿਸ ਅਤੇ ਮਿਲਟਰੀ ਵੱਲੋਂ ਸ਼ੁਰੂ ਹੋ ਚੁੱਕਿਆ ਹੈ ਮਿਲਟਰੀ ਅਟੈਕ ਕਰ ਰਹੀ ਹੈ ਕੈਜੂਅਲਟੀਜ਼ ਵੀ ਰਿਪੋਰਟਡ ਹਨ ਅਤੇ ਯੂਕਰੇਨ ਦੇ ਸਿਵਿਲੀਅਨ ਪੋਪੂਲੇਸ਼ਨ ਡਰ ਕੇ ਦੌੜਨ ਦੀ ਕੋਸ਼ਿਸ਼ ਕਰ ਰਹੀ ਹੈ ਵੈਸਟਰਨ ਮੁਲਕਾਂ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਚ ਐਜ਼ ਪੋਲੈਂਡ ਮਾਈਗ੍ਰੈਂਟ ਕ੍ਰਾਈਸਿਸ ਹੋਰਾਈਜ਼ਨ 'ਤੇ ਹੈਗੀ ਐਂਡ ਪੂਰੀ ਦੁਨੀਆ ਦੀ ਸਪਲਾਈ ਚੇਨ ਖਾਸ ਕਰਕੇ ਐਨਰਜੀ ਸੈਕਟਰ ਇਸ ਵੇਲੇ ਵੇਖ ਰਿਹਾ ਹੈ ਕਿ ਕਿਸ ਤਰ੍ਹਾਂ ਉਹਨਾਂ 'ਤੇ ਲੌਂਗ ਟਰਮ ਇੰਪੈਕਟ ਪਊਗਾ ਇਨ ਸਾਰੀ ਡਿਵੈਲਪਮੈਂਟਸ ਦਾ ਇਹਦੇ ਬਾਰੇ ਗੱਲ ਕਰਨ ਲਈ ਸਾਨੂੰ ਜੁਆਇਨ ਕਰੇ ਗੁਰਚਰਨ ਸਿੰਘ ਜੀ ਵਾਸ਼ਿੰਗਟਨ DC ਤੋਂ ਇੱਕ ਵਾਰੀ ਫਿਰ ਵੈਲਕਮ ਬੈਕ ਟੂ ਦ ਪ੍ਰੋਗਰਾਮ ਗੁਰਚਰਨ ਸਿੰਘ ਜੀ ਯੂ ਨੋ ਬਿਫੋਰ ਆਈ ਟਾਕ ਅਬਾਊਟ ਗਲੋਬਲ ਵਾਰ ਇਹ ਇੱਕ ਬਹੁਤ ਹੀ ਯੂ ਨੋ ਐਕਸਟ੍ਰੀਮ ਸਿਚੁਏਸ਼ਨ ਦੀ ਅਸੀਂ ਗੱਲ ਕਰ ਰਹੇ ਹਾਂ ਬਟ ਕੱਲ੍ਹ ਤੱਕ ਤਾਂ ਯੂਕਰੇਨ ਦੀ ਇਨਵੇਜ਼ਨ ਵੀ ਇੱਕ ਐਕਸਟ੍ਰੀਮ ਸਿਚੁਏਸ਼ਨ ਸੀਗੀ ਐਂਡ ਅੱਜ ਇਸ ਮੁੱਦੇ ਨੂੰ ਲੈ ਕੇ ਅਸੀਂ ਇੱਕ ਰਿਐਲਿਟੀ ਦੇ ਤੌਰ 'ਤੇ ਇਹਦੇ ਬਾਰੇ ਗੱਲ ਕਰ ਰਹੇ ਹਾਂ ਬਿਫੋਰ ਵੀ ਗੈਟ ਟੂ ਦੈਟ ਯੂ ਨੋ ਅਸੀਂ ਇੱਥੇ ਅਮਰੀਕਾ 'ਚ ਬੈਠੇ ਹਾਂ ਬਹੁਤ ਇੱਕ ਪੋਪੂਲਰ ਕਹਾਵਤ ਹੈਗੀ ਦੋਜ਼ ਹੂ ਡੋਂਟ ਲਰਨ ਫਰਮ ਹਿਸਟਰੀ ਆਰ ਡੂਮਡ ਟੂ ਰਿਪੀਟ ਇਟ ਇਸ ਮੁਲਕ ਦੇ ਵਿੱਚ ਯੂ ਨੋ ਪਹਿਲੇ ਵੀ ਇੱਕ ਟਾਈਮ ਆਇਆ ਸੀ ਕਿੰਨੇ ਦਹਾਕਿਆਂ ਪਹਿਲੇ ਕਿ ਅਮਰੀਕਾ ਇੱਕ ਆਈਸੋਲੇਸ਼ਨਿਸਟ ਅਪਰੋਚ ਰੱਖਦਾ ਸੀ ਕਿ ਜੋ ਯੂਰਪ 'ਚ ਹੋ ਰਿਹਾ ਉਹ ਯੂਰਪ ਦੀ ਵਾਰ ਹੈ ਉਹ ਸਾਨੂੰ ਨਹੀਂ ਕੰਸਰਨ ਕਰਦੀ ਸਾਨੂੰ ਉਹਦੇ ਵਿੱਚ ਨਹੀਂ ਇਨਵੋਲਵ ਹੋਣਾ ਚਾਹੀਦਾ ਐਂਡ ਸ਼ੋਰ ਇਨਫ ਇਵੈਂਚੁਅਲੀ ਅਮਰੀਕਾ ਨੂੰ ਉਸ ਵਰਲਡ ਵਾਰ ਦੇ ਵਿੱਚ ਇਨਵੋਲਵ ਹੋਣਾ ਪਿਆ ਐਂਡ ਯੂ ਨੋ ਅੱਜ ਤਾਂ ਦੁਨੀਆ ਹੋਰ ਵੀ ਇੱਕ ਦੂਜੇ ਨਾਲ ਕਨੈਕਟਡ ਹੈਗੀ ਕਿੰਨੇ ਏਰੀਆਜ਼ ਦੇ ਵਿੱਚ ਸੋ ਜੋ ਇੱਥੇ ਨਾਰਥ ਅਮਰੀਕਾ ਦੇ ਵਿੱਚ ਖਾਸ ਕਰਕੇ ਸਾਡੇ ਵਿਊਅਰਸ ਵੇਖ ਰਹੇ ਜੋ ਸ਼ਾਇਦ ਸੋਚ ਰਹੇ ਹੋਣ ਕਿ ਇਹ ਤਾਂ ਉੱਥੇ ਹੋ ਰਹੀ ਹੈ ਇਹ ਤਾਂ ਹਲੇ ਵਾਰ ਵੀ ਨਹੀਂ ਛਿੜੀ ਇੱਕ ਮੁਲਕ ਨੂੰ ਰਸ਼ੀਆ ਥੋੜ੍ਹਾ ਜਿਹਾ ਇਨਵੇਡ ਹੀ ਕਰਨ ਦੀ ਕੋਸ਼ਿਸ਼ ਕਰੇ ਸਾਨੂੰ ਇਹਦਾ ਕੀ ਫਰਕ ਪੈਂਦਾ ਹੈ ਸਾਡੇ ਲਈ ਤਾਂ ਇਹ ਕੋਈ ਬਹੁਤ ਦੂਰ ਦੀ ਗੱਲ ਹੈ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਤਾਂ ਪੂਰੀ ਦੁਨੀਆ ਵਿੱਚ ਕੰਮ ਕੀਤਾ ਹੋਇਆ ਹੈ ਖਾਸ ਕਰਕੇ ਇਨ ਏਰੀਆਜ਼ ਦੇ ਵਿੱਚ ਇੱਥੇ ਦੇ ਆਮ ਪੋਪੂਲੇਸ਼ਨ ਨੂੰ ਜੋ ਸ਼ਾਇਦ ਇਸ ਮੁੱਦੇ ਨੂੰ ਲੈ ਕੇ ਇੰਨੇ ਨਹੀਂ ਚਿੰਤਕ ਇੰਨੇ ਨਹੀਂ ਅਵੇਅਰ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਆਸ਼ਮਿਤਾ ਜੀ ਇਹ ਸਿਚੁਏਸ਼ਨ ਜਿਹੜੀ ਹੈ ਅੱਜ ਦੀ ਮੈਂ ਕਹਾਂਗਾ ਜਿਹੜੀ ਇਹ ਸੇਮ ਸਿਚੁਏਸ਼ਨ ਸੀ 1930 ਦੇ ਵਿੱਚ ਜਦ ਇਸ ਤਰ੍ਹਾਂ ਹੀ ਮੁਲਕ ਇੱਕ ਦੂਜੇ ਨਾਲ ਸਟ੍ਰਾਈਕ ਕਰ ਰਹੇ ਸੀ ਐਂਡ ਦੈਨ ਦਾ ਵਰਲਡ ਵਾਰ ਸਟਾਰਟਡ ਫਿਰ ਵਰਲਡ ਵਾਰ ਹੋਈ 1944 ਦੇ ਵਿੱਚ ਵਰਲਡ ਵਾਰ ਸੈਕੰਡ ਹੋਈ ਨਾਓ ਪੀਪਲ ਆਰ ਪ੍ਰੈਡਿਕਟਿੰਗ ਦਿਸ ਇਜ਼ ਵਰਲਡ ਵਾਰ ਥਰਡ ਵਿਚ ਇਜ਼ ਜਿਹਦਾ ਆਗਾਜ਼ ਹੋ ਗਿਆ
ਜਿਹਦਾ ਸ਼ੁਰੂਆਤ ਹੋ ਗਈ ਹੈ ਔਰ ਜੇ ਹੁਣ that war was that time the technology was not so good. Now the technology is excellent and it could be disaster for the human being. ਤੁਹਾਨੂੰ ਪਤਾ ਹੈ ਨਿਊਕਲੀਅਰ ਉਹਨੇ ਬਾਰ-ਬਾਰ ਪੁਟਿਨ ਧਮਕੀਆਂ ਦੇ ਰਿਹਾ ਹੈ he is giving actually he is indicating that he has a capability to create nuclear war and he has already done in Chernobyl ਵਿੱਚ ਉੱਥੇ ਉਹਨਾਂ ਨੇ ਬੰਬਿੰਗ ਕੀਤੀ ਹੈ ਤੁਹਾਨੂੰ ਪਤਾ ਹੈ ਕਿ 에ਅਰ ਬੇਸ ਸਾਰੇ ਯੂਕਰੇਨ ਦੇ ਖਤਮ ਕਰਤੇ ਉਹਨੇ ਉਹਦੇ ਬਾਅਦ 에ਅਰ ਬੇਸ ਦੇ ਨਾਲ ਉਹਨਾਂ ਦੀ ਜਿਹੜੀ ਨਾਲ ਕੀਵ ਸਟੇਸ਼ਨ ਜਿਹੜਾ ਹੈ ਕੀਵ ਦੇ ਵਿੱਚ 에ਅਰਪੋਰਟ ਹੈਗਾ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਬਾਅਦ ਚਾਰੋਂ ਤਰਫ ਕੀਵ ਨੂੰ ਕਵਰ ਕੀਤਾ and he was telling that he is not going to touch the civilian but now civilians are being dying. Absolutely. 50 ਆਰਮੀ ਦੇ ਜਵਾਨ ਉਹਨਾਂ ਦੇ ਆਲਰੇਡੀ ਮਰ ਚੁੱਕੇ ਨੇ ਯੂਕਰੇਨ ਦੇ so things are getting aggressive. European Union ਹਾਲੇ ਮੈਂ ਫਿਰ ਦੁਬਾਰਾ ਰਿਟਰੀਟ ਕਰ ਰਿਹਾ ਆਪਣੇ ਵਰਡ ਨੂੰ ਕਿ they are still meeting and they are still finding some way ਕਿ ਨਾ ਹੋਏ but ਜਿੱਥੇ ਤੱਕ the way he has gone ahead and the way he is and European Union cannot get scared कि जी because ਇਹਦੇ ਕੋਲ nuclear capacity here we can't do it. So what I am predicting ਮੈਨੂੰ ਯਾਦ ਹੈ last time ਜਦ ਅਸੀਂ ਸਾਡੀ discussion ਹੋਈ ਸੀ so we were predicting that diplomatic way ਨਿਕਲ ਆਏਗਾ और ਗੱਲ खत्म हो जाएगी but नहीं हुई. So now I am predicting that we have to wait another week what is going to happen maybe next day कल परसों ये NATO विचकार आ जाता है one country got some problem and then it could be a disaster. जी कुछ नेटो मैंबर्स एक्चुअली रशिया ਦੇ ਨਾਲ ਸਾਈਡ ਕਰਦੇ ਖਾਸ ਕਰਕੇ ਹੰਗਰੀ ਜਿਨ੍ਹਾਂ ਦਾ ਪ੍ਰੈਜ਼ੀਡੈਂਟ ਕਾਫੀ ਲਗਾਵ ਰੱਖਦਾ ਹੈ ਪ੍ਰੈਜ਼ੀਡੈਂਟ ਪੁਟਿਨ ਦੇ ਨਾਲ ਈਵਨ ਦੋ ਉਹ ਇੱਕ ਨੇਟੋ ਮੈਂਬਰ ਹਨ ਸੋ ਨੇਟੋ ਦੇ ਵੱਲੋਂ ਕੋਈ ਵੀ ਐਕਸ਼ਨ ਦੇਖਣ ਤੋਂ ਪਹਿਲੇ ਸਾਰੇ ਮੈਂਬਰਸ ਨੂੰ ਐਗਰੀਮੈਂਟ ਦੇ ਵਿੱਚ ਹੋਣਾ ਪੈਣਾ ਹੈ ਜੋ ਇਸ ਵੇਲੇ ਸ਼ਾਇਦ ਥੋੜਾ ਡਿਫਿਕਲਟ ਹੋਏ ਗੁਰਚਰਨ ਸਿੰਘ ਜੀ ਅਸ਼ਵਨੀ ਜੀ ਇਸ ਵਾਸਤੇ ਮੈਂ ਤੁਹਾਨੂੰ ਦੱਸਣਾ ਕਿ ਜਿੰਨੀ ਵੀ ਨੀਟੋਸ ਦੇ ਮੈਂਬਰਸ ਨੇ ਦੇ ਆਰ ਗੋਇੰ ਟੂ ਸਿਟ ਐਂਡ ਦੇ ਆਰ ਗੋਇੰ ਟੂ ਵੋਟ ਇੱਕ ਦੋ ਮੈਂਬਰ ਨੇ ਜਿਹੜੇ ਰਸ਼ੀਆ ਦੇ ਨਾਲ ਕੋਸ਼ਿਸ਼ ਕਰਦੇ ਪਏ ਨੇ ਕਿ ਦੇ ਵਾਂਟਡ ਟੂ ਬੀ ਪ੍ਰੋਨ ਟੂ them ਜੀ but the majority is not. One or two countries will not be able to ਉਹਨਾਂ ਦੀ ਸੇ ਨਹੀਂ ਚਲੇਗੀ. I'm glad you said that. So ਗੁਰਚਰਨ ਸਿੰਘ ਜੀ ਮੈਂ ਇੱਕ ਜਨਰਲ ਦੀ ਰਿਟਾਇਰਡ ਜਨਰਲ ਦੀ ਟੈਸਟੀਮੋਨੀ ਸੁਣ ਰਹੀ ਸੀ ਇਸ ਪ੍ਰੋਗਰਾਮ ਦੀ ਤਿਆਰੀ ਲਈ ਸਾਰੀ ਰਿਪੋਰਟਿੰਗ ਦੇ ਵਿੱਚ ਵੇਖ ਰਹੀ ਸੀ ਉਹਨੇ ਕਿਹਾ ਕਿ ਵੱਡੀ ਗਲੋਬਲ ਵਾਰਸ ਕਿਸ ਤਰ੍ਹਾਂ ਸ਼ੁਰੂ ਹੁੰਦੀਆਂ ਜਿਨ੍ਹਾਂ ਦੇ ਵਿੱਚ ਸਾਰੇ ਹੀ ਇਨਵੋਲਵ ਹੋ ਜਾਂਦੇ ਹੈ ਅਤੇ ਉਹਦਾ ਇਹ ਕਹਿਣਾ ਸੀਗਾ ਕਿ ਇਸ ਵੇਲੇ ਭਾਵੇਂ ਜੋ ਮਿਲੀਟਰੀ ਕੌਨਫਲਿਕਟ ਹੈਗੀ ਸਿਰਫ ਤਾਂ ਸਿਰਫ ਰਸ਼ੀਆ ਯੂਕਰੇਨ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਰਸ਼ੀਆ ਦੇ ਜੋ ਨਾਰਦਰਨ ਬਾਰਡਰ ਹੈਗਾ ਬੈਲਾਰੂਸ ਜਿਹਨੇ ਐਕਸਕਿਊਜ਼ ਮੀ ਯੂਕਰੇਨ ਦਾ ਨਾਰਦਰਨ ਬਾਰਡਰ ਬੈਲਾਰੂਸ ਨੇ ਰਸ਼ੀਆ ਨੂੰ ਸਾਂਝ ਦਿੱਤੀ ਹੋਈ ਹੈ ਉਹ ਵੀ ਇਨਵੋਲਵਡ ਹੈਗੇ ਬਟ ਇਟਸ ਵੈਰੀ ਸਮਾਲ ਅਗਰ ਅਸੀਂ ਜੀਓਗ੍ਰਾਫਿਕਲ ਏਰੀਆ ਦੀ ਗੱਲ ਕਰੀਏ ਇੱਕ ਛੋਟੇ ਏਰੀਆ ਤੱਕ ਇਹ ਲਿਮਿਟਡ ਹੈ ਬਟ ਇਹ ਵੱਡੇ ਲੈਵਲ ਤੱਕ ਕਿਸ ਤਰ੍ਹਾਂ ਪਹੁੰਚ ਸਕਦੀ ਹੈ ਐਂਡ ਉਹਨੇ ਐਗਜ਼ਾਮਪਲ ਯੂਜ਼ ਕੀਤਾ ਕਿ ਫਰਜ਼ ਕਰੋ ਤੁਸੀਂ ਵੀ ਜਿੱਦਾਂ ਕਹਿ ਰਹੇ ਸੀ ਕਿ ਮਿਸਾਈਲ ਲਾਂਚ ਕੀਤੀ ਗਈ ਹੈ ਯੂਕਰੇਨ ਦੇ ਲਈ ਉਹ ਗਲਤੀ ਦੇ ਨਾਲ ਪੋਲੈਂਡ ਦੇ ਵਿੱਚ ਡਿੱਗ ਜਾਂਦੀ ਹੈ ਪੋਲੈਂਡ ਦੇ ਵਿੱਚ ਜਿੱਥੇ ਅਮਰੀਕਨ ਫੋਰਸਿਸ ਵੀ ਸਟੇਸ਼ਨਡ ਹਨ ਉਹਦੇ ਨਾਲ ਅਮਰੀਕਨ ਕੈਜੂਅਲਟੀਜ਼ ਹੁੰਦੀਆਂ ਪੋਲੈਂਡ ਆਫ ਕੋਰਸ ਨੇਟੋ ਮੈਂਬਰ ਵੀ ਹੈਗਾ ਅਗਰ ਇਹੋ ਜਿਹੀ ਕੋਈ ਐਕਸੀਡੈਂਟਲ ਕੋਈ ਇੱਦਾਂ ਦਾ ਹਾਦਸਾ ਕੋਈ ਇੰਸੀਡੈਂਟ ਹੁੰਦਾ ਹੈ ਉਹਦੇ ਨਾਲ ਇਮੀਡੀਏਟ ਇੱਕ ਡੈਕਲੇਰੇਸ਼ਨ ਵਾਰ ਦੀ ਹੋ ਸਕਦੀ ਹੈ ਅਤੇ ਗਲੋਬਲ ਇੰਗੇਜਮੈਂਟ ਹੋ ਸਕਦੀ ਹੈ ਇੱਕ ਗਲੋਬਲ ਵਾਰ ਦੇ ਵਿੱਚ ਸੋ ਵਨਸ ਅਗੈਨ ਐਂਡ ਜਨਰਲ ਦਾ ਇਸ ਸਟੇਟਮੈਂਟ ਦੇ ਵਿੱਚ ਅਖੀਰ 'ਚ ਇਹੀ ਕਹਿਣਾ ਸੀਗਾ ਕਿ ਮਿਲੀਟਰੀ ਕੌਨਫਲਿਕਟ ਦੇ ਵਿੱਚ ਐਕਸੀਡੈਂਟਸ ਲਗਾਤਾਰ ਹੁੰਦੇ ਹੈ ਐਂਡ ਉਹਨਾਂ ਐਕਸੀਡੈਂਟਸ ਦੀ ਵੱਡੀ ਕੌਨਸੀਕੁਐਂਸਿਸ ਸਾਰਿਆਂ ਨੂੰ ਫਿਰ ਝੇਲਣੀਆਂ ਪੈਂਦੀਆਂ ਕੀ ਲਾਈਕਲੀਹੁੱਡ ਹੈਗੀ ਅਗਰ ਅਸੀਂ ਗੱਲ ਕਰੀਏ ਇੱਕ ਗਲੋਬਲ ਵਾਰ ਦੀ ਸ਼ੁਰੂਆਤ ਹੋਣ ਦੀ ਭਾਵੇਂ ਉਹ ਇਹੋ ਜਿਹੇ ਕਿਸੇ ਐਕਸੀਡੈਂਟ ਦੇ ਨਾਲ ਹੋਏ ਭਾਵੇਂ ਉਹ ਹਫ਼ਤਿਆਂ ਜਾਂ ਮਹੀਨਿਆਂ ਦੀ ਐਸਕਲੇਸ਼ਨ ਤੋਂ ਬਾਅਦ ਹੋਏ ਜਾਂ ਨੇਟੋ ਦੀ ਐਂਟਰੀ ਮਿਲੀਟਰੀ ਇੰਟਰਵੈਂਸ਼ਨ ਤੋਂ ਬਾਅਦ ਹੋਏ ਕਿੰਨੇ ਕੁ ਚਾਂਸਿਸ ਹੈਗੇ ਕਿ ਐਕਚੁਅਲ ਦੇ ਵਿੱਚ ਇੱਕ ਵਰਲਡ ਵਾਰ 3 ਸ਼ੁਰੂ ਹੋ ਸਕਦੀ ਹੈ ਇਸ ਰਸ਼ੀਅਨ ਇਨਵੇਜ਼ਨ ਕਰਕੇ
all countries are ready for action. NATO army is also ready for action. There could be some mistake. Anything is possible in love and war. So right now, war is in a very in depth. Ukraine ਨੂੰ ਤੇ ਚਾਰੋਂ ਤਰਫ ਇਹਨਾਂ ਨੇ ਖਰਾਬ ਕਰਤਾ ਹੈ, ਬਟ ਬਾਰਡਰਸ ਜਿਹੜੀ ਇੰਪੋਰਟੈਂਟ ਕੰਟਰੀ ਨੇ ਜਿਹੜੀਆਂ ਸਾਰੀਆਂ ਨੇਟੋ ਮੈਂਬਰਸ ਹੈਗੀਆਂ, ਕੁਝ ਵੀ ਹੋ ਸਕਦਾ ਹੈ। ਹੰਗਰੀ ਦੇ ਨਾਲ ਕੁਝ ਹੋਏ ਤਾਂ ਵੀ it is a NATO country. Poland is a NATO country. You know that a lot of Ukrainians are going as a refugee to Poland. You have seen today morning, according to EU, about 5 million population may go to different countries to settle down over there. So at this moment, while going people over there, while getting any effect on these countries, ਜੇ ਪੋਲੈਂਡ ਦੇ ਆਰਮੀ ਨੂੰ, as I said, as you very well said, ਸਾਡੇ ਅਮਰੀਕਨ ਨੌਜਵਾਨ ਸਾਰੀ ਆਰਮੀ ਹਰ ਜਗ੍ਹਾ ਖੜੀ ਹੋਈ ਹੈ। they are in Poland, they are in Germany, they are in Slovakia, they are in Latvia. American army is there. Anything happen to any army country, it could start and it could invade. It's like a bomb ਦੀ ਫੁੱਲਝੜੀ ਚੱਲ ਗਈ ਤੇ ਉਹ ਸਾਰੀ ਦੁਨੀਆ ਨੂੰ ਅੱਗ ਲਾ ਦੇਗੀ। ਐਂਡ ਇਹਦੇ ਵਿੱਚ ਜੋ ਧਮਕੀਆਂ ਕਿੰਨੇ ਲਫ਼ਜ਼ਾਂ ਦੇ ਵਿੱਚ ਦਿੱਤੀਆਂ ਗਈਆਂ ਪ੍ਰੈਜ਼ੀਡੈਂਟ ਪੁਟਿਨ ਵੱਲੋਂ ਨਿਊਕਲੀਅਰ ਵਾਰਫੇਅਰ ਨੂੰ ਲੈ ਕੇ, ਉਹਦੀ ਕਿੰਨੀ ਲਾਈਕਲੀਹੁੱਡ, ਐਂਡ ਵੀ ਅੰਡਰਸਟੈਂਡ ਦਿਸ ਇਜ਼ ਐਨ ਓਪੀਨੀਅਨ, ਇਹਦਾ ਜਵਾਬ ਤਾਂ ਵੱਡੇ ਮਿਲੀਟਰੀ ਕੋਲ ਵੀ ਅੱਜ ਦੀ ਡੇਟ ਦੇ ਵਿੱਚ ਨਹੀਂ ਹੈਗਾ, ਬਿਕਾਜ਼ ਵਨਸ ਅਗੈਨ ਜੋ ਬੰਦਾ ਅਨਪ੍ਰੈਡਿਕਟੇਬਲ ਹੋਏ ਉਹਨਾਂ ਦੇ ਅਗਲੇ ਕਦਮ ਤੁਸੀਂ ਕਿਸ ਤਰ੍ਹਾਂ ਪ੍ਰੈਡਿਕਟ ਕਰ ਸਕਦੇ ਹੋ, ਐਂਡ ਪੁਟਿਨ ਇਜ਼ ਡੈਫੀਨਿਟਲੀ ਵਨ ਸੱਚ ਐਕਟਰ। ਨਿਊਕਲੀਅਰ ਵਾਰਫੇਅਰ ਅਗਰ ਹੁੰਦੀ ਹੈ, ਆਫ ਕੋਰਸ ਉਹਦੇ ਵਿੱਚ ਪੂਰੀ ਦੁਨੀਆ ਬਹੁਤ ਹੀ ਨੈਗੇਟਿਵ ਤਰੀਕੇ ਦੇ ਨਾਲ ਇੰਪੈਕਟ ਹੋਏਗੀ। ਇਹਦੇ ਕਿੰਨੇ ਕੁ ਚਾਂਸਿਸ ਹੈਗੇ ਡੂ ਯੂ ਥਿੰਕ ਕਿ ਇਹ ਸਿਚੁਏਸ਼ਨ ਹੋਰ ਵਰਸਨ ਹੋ ਸਕਦੀ ਹੈ ਕਿ ਨਿਊਕਲੀਅਰ ਤੱਕ ਇਹ ਗੱਲ ਪਹੁੰਚੇ? ਮੈਂ ਫਿਰ ਉਹੀ ਪ੍ਰੈਜ਼ੀਡੈਂਟ ਪੁਟਿਨ ਜਿਹੜਾ ਹੈ ਉਹਦੇ ਤੇ ਕੋਈ ਕਿਸੇ ਨੂੰ ਟਰਸਟ ਨਹੀਂ ਰਿਹਾ। people have tried their best to go as a diplomatic way to support him, help him to see how this could be solved, but ਉਹਦੀ ਕੋਸ਼ਿਸ਼ ਸੀ ਜਦੋਂ ਉਹਨੂੰ ਸੈਂਕਸ਼ਨ ਦੀ ਗੱਲ ਕੀਤੀ, he didn't bother. ਜੇ ਉਹਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਰੀ ਕੰਟਰੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। French president went there, President Putin has spoke to him. I ਸੁਣਿਆ Prime Minister Modi is going to talk to him. So everybody is talking to him, but he is not listening. So he is not a trustworthy guy. So when we talk about nuclear, he has already bombed to Chernobyl. And Chernobyl ਦੇ ਮੈਨੂੰ ਯਾਦ ਹੈ ਜਦ ਮੈਂ Chernobyl ਉੱਥੇ ਪਹੁੰਚਿਆ ਸੀ, 30 kilometer, close to 30 kilometer I was in Chernobyl. Somebody said it can affect you little if you go very close. Wow. But if you stay only for a couple of hours, it is okay. So they have bombed at Chernobyl. So what does that mean? So already that nuclear things started over there. जो radioactive dust हैगी already release हो चुकी है. उन्हें already वो release कर दी है. So it can be possible. I am saying that the chances are 50-50. Wow. But there is a way. Yeah. Wow. That is a really concerning situation ਜੋ ਇਸ ਵੇਲੇ ਡਿਵੈਲਪ ਹੋ ਰਹੀ ਹੈ। ਗੁਰਚਰਨ ਸਿੰਘ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਨੂੰ ਟਾਈਮ ਦਿੱਤਾ, ਆਪ ਦੇ ਵਿਚਾਰ, ਆਪ ਦਾ ਐਕਸਪਰਟ ਓਪੀਨੀਅਨ ਸਾਡੇ ਨਾਲ ਸ਼ੇਅਰ ਕੀਤੇ, ਵੀ ਅਪਰੀਸ਼ੀਏਟ ਦੈਟ। ਜ਼ਰੂਰ ਤੁਹਾਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜਿਸ ਤਰ੍ਹਾਂ ਇਹ ਸਟੋਰੀ ਡਿਵੈਲਪ ਹੁੰਦੀ ਹੈ ਸਾਡੇ ਨਾਲ ਫਿਰ ਆ ਕੇ ਜੁੜੋ, ਬਟ ਅੱਜ ਲਈ ਸਮਾਂ ਸਾਨੂੰ ਇੱਥੇ ਤੱਕ ਹੀ ਇਜਾਜ਼ਤ ਦਿੰਦਾ ਹੈ। ਗੁਰਚਰਨ ਸਿੰਘ ਜੀ, ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਸਤਿ ਸ਼੍ਰੀ ਅਕਾਲ ਜੀ। ਵਨਸ ਅਗੈਨ ਇਹ ਜੋ ਸਟੋਰੀ ਹੈਗੀ, it is breaking news, it is world news, and ਇਹ ਸਾਡੇ ਸਾਰਿਆਂ ਲਈ ਇੱਕ ਬਹੁਤ ਹੀ ਗੰਭੀਰ ਤੇ ਕੰਸਰਨਿੰਗ ਸਿਚੁਏਸ਼ਨ ਹੈਗੀ। ਦੁਨੀਆ ਜਿੱਥੇ ਪਿਛਲੇ 2 ਸਾਲਾਂ ਤੋਂ ਇੱਕ ਮਹਾਮਾਰੀ ਤੋਂ ਲੜ ਰਹੀ ਸੀ, ਅੱਜ ਬ੍ਰਿੰਕ ਤੇ ਖੜੀ ਹੈ ਇੱਕ ਨਵੀਂ ਵਾਰ ਦੇ ਅੱਗੇ।
ਲੇਕਿਨ ਇਹ ਵਾਰ ਟ੍ਰੈਡੀਸ਼ਨਲ ਵਾਰ ਦੇ ਨਾਲ ਇੱਕ ਗਲੋਬਲ ਤੁਸੀਂ ਕਹਿ ਲਓ ਜੋ ਕਨੈਕਟੀਵਿਟੀ ਹੈਗੀ ਉਹਦੇ ਉੱਤੇ ਵਾਰ ਹੈ। ਗਲੋਬਲ ਸਪਲਾਈ ਚੇਨਸ, ਐਨਰਜੀ ਰਿਸੋਰਸਿਸ, ਤੁਹਾਡੇ ਗੈਸ ਦੇ ਪ੍ਰਾਈਸਿਸ, ਤੁਹਾਡੇ ਗਰੋਸਰੀ ਸਟੋਰ ਦੇ ਹਾਲਾਤ, ਇਹ ਸਾਰੀ ਚੀਜ਼ਾਂ ਇੰਪੈਕਟ ਹੋਣਗੀਆਂ ਇਸ ਰਸ਼ੀਅਨ ਇਨਵੇਜਨ ਤੋਂ। ਐਂਡ ਉਹ ਤਾਂ ਬੈਸਟ ਕੇਸ ਸਿਨੈਰੀਓ ਹੈ। ਉਹ ਤਾਂ ਅਗਰ ਇਹ ਇਨਵੇਜਨ ਸਿਰਫ ਰਸ਼ੀਆ ਯੂਕਰੇਨ ਤੱਕ ਹੀ ਰਹਿੰਦਾ ਹੈ, ਅਗਰ ਇਹ ਇਨਵੇਜਨ ਇੱਕ ਫੁੱਲ ਬਲੋਨ ਵਾਰ ਦੀ ਤਰਫ ਜਾਂਦਾ ਹੈ, ਐਸਕਲੇਟ ਹੁੰਦਾ ਹੈ, ਨਿਊਕਲੀਅਰ ਵਾਰ ਤੱਕ ਜਾਂਦਾ ਹੈ, ਤੇ ਅਸੀਂ ਤਾਂ ਇੱਥੇ ਕਹਿ ਵੀ ਨਹੀਂ ਸਕਦੇ ਕਿ ਦੁਨੀਆ ਦੇ ਕੀ ਆਉਣ ਵਾਲੇ ਦਿਨ ਅੱਗੇ ਸਾਡੇ ਲਈ ਵੇਟ ਕਰਦੇ ਹੈ। ਵਨਸ ਅਗੈਨ ਡਿਵੈਲਪਿੰਗ ਸਟੋਰੀ, ਪਲ ਪਲ ਦੀ ਖਬਰ ਇਹਨੂੰ ਲੈ ਕੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਾਂਗੇ। ਕੱਲ੍ਹ ਇੱਕ ਸਪੈਸ਼ਲ ਪ੍ਰੋਗਰਾਮ ਇਸ ਹੀ ਮੁੱਦੇ ਨੂੰ ਲੈ ਕੇ ਉਨ ਸਪਲਾਈ ਚੇਨਸ ਤੇ ਗੈਸੋਲੀਨ, ਐਨਰਜੀ ਰਿਸੋਰਸ ਤੇ ਗੱਲ ਕਰਾਂਗੇ ਜੋ ਇੱਥੇ ਤੱਕ ਅਫੈਕਟ ਹੋਣ ਵਾਲੇ ਹੈਗੇ, ਉਹਨਾਂ ਦੇ ਬਾਰੇ ਤੁਹਾਡੇ ਨਾਲ ਪ੍ਰੋਗਰਾਮ ਕੱਲ੍ਹ ਪੇਸ਼ ਕਰਾਂਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਮੈਂ ਜਾਂਦੇ ਨੇ ਸਿਰਫ ਇਹੀ ਕਹਾਂਗੀ ਕਿ ਸਾਰਿਆਂ ਵੱਲੋਂ ਬੇਨਤੀ ਕਰਦੇ ਹਾਂ ਕਿ ਅੱਜ ਤੁਸੀਂ ਅਰਦਾਸ ਜ਼ਰੂਰ ਕਰਿਓ ਉਨ ਯੂਕਰੇਨੀਅਨਸ ਲਈ ਜੋ ਓਵਰਨਾਈਟ ਇੱਕ ਪੀਸਫੁਲ ਮੁਲਕ ਦੇ ਵਿੱਚ ਰਹਿ ਰਹੇ ਸੀ ਤੇ ਅੱਜ ਇੱਕ ਡਿਸਪਲੇਸਡ, ਇੱਕ ਵਾਰ ਜ਼ੋਨ ਦੇ ਵਿੱਚ ਰਹਿ ਰਹੇ ਹੈ, ਆਪਦੇ ਮੁਲਕ ਦੇ ਵਿੱਚ ਸੇਫ ਨਹੀਂ ਹੈਗੇ, ਸਬਵੇਜ਼ ਦੇ ਵਿੱਚ ਸ਼ੈਲਟਰ ਲੈ ਰਹੇ ਹੈ ਤੇ ਬਾਰਡਰਾਂ ਤੱਕ ਦੌੜ ਰਹੇ ਹੈ। ਉਹਨਾਂ ਲਈ ਜ਼ਰੂਰ ਅਰਦਾਸ ਕਰਿਓ। ਹੈਵ ਅ ਗੁੱਡ ਰੈਸਟ ਆਫ ਯੂਰ ਨਾਈਟ। ਸਤਿ ਸ਼੍ਰੀ ਅਕਾਲ।